जस टीवी देख रहे हो तुसी, मैं केपी सिंह टू द पॉइंट टू तुहाडा स्वागत करता। नवजोत सिंह सिद्धू, नवजोत सिंह सिद्धू अक्सर सुर्खियों में रहने की कोशिश करते रहे हैं, पर हुण वो सुर्खियों तो पासे रहे हैं। पता नहीं क्यों पासे रहे हैं, पर उन्होंने हुण फिर सुर्खियों चोना शुरू किया। एक यूट्यूब चैनल के जरिए शुरू किया, उस तो बाद उन्होंने ऑनलाइन की अजिही आदत पै रही है कि ऑनलाइन वह कांग्रेस की कांग्रेस के मंच से भी आ गया। इंडियन ओवरसीज़ कांग्रेस का एक प्रोग्राम सीगा स्पीक अप इंडिया, उन्दे वे नवजोत सिंह सिद्धू प्रवासी भाईचारे नाल रूबरू हुंदे आ, ते प्रवासी भाईचारे दे बहाने उन्होंने जिस तरीके नाल गल्लां कीतियां उहदे विच सब तो वड्डी गल जिहड़ी निकल के साडी समझ विच आई है उह आई है कि पंजाब करजाई है। ते उन्होंने सवाल पुछे है, ते उन्होंने सवालों का जवाब कैप्टन अमरिंदर सिंह ने भी देने की कोशिश की है। सवाल उन्होंने पुछे कि पंजाब के जिहड़े हुक्मरान है 1997 तो बाद, यानी कि 23 साल का अंतराल या 25 साल उन्होंने जोड़े आपके मूँह के है उस अंतराल के पंजाब में गिरवी रख्या गया, वो किड़े दौर ने गिरवी रखता। सवाल बहुत सारे हो गए, पर एको सवाल होगा क्योंकि उस तो बाद जोड़ा सवाल उन्होंने चुकया नवजोत सिंह सिद्धू ने उस दौर के प्रकाश सिंह बादल कैप्टन अमरिंदर सिंह चीफ मिनिस्टर बने पंजाब के, पर सवाल कला पंजाब की सत्ता पर नहीं होना चाहिए, केंद्र सरकार पर भी होना चाहिए। वो सवाल असं पूछा जरूर, असी वड्डा सवाल एको पूछा, पंजाब को किड़े हाकमां ने गिरवी रखे। नवजोत सिंह सिद्धू ऑनलाइन प्लेटफॉर्म से की कहें प्रवासी भाईचारे का संबोधन होंगे हुए, तो उस तो बाद कैप्टन अमरिंदर सिंह तो सवाल किया जाता, तो कैप्टन अमरिंदर सिंह जवाब देंगे दे, सिद्धू का सवाल है तो देखता पंजाब तुसी भी देखो। 1996 व्हाट इज द डेट, ये प्रॉब्लम है, कितना कर्जा सी पंजाब दे सिर दे उत्ते 1996-97 15,250 करोड़, 2001-02 च सरकार बदली 32,496 करोड़, 2006-07 दे विच सरकार बदली और अकाली सरकार जो आई है अकाली भाजपा सरकार 2007 दे विच आई है 48,344 करोड़, 2007 तो लैके 2017 तक 10 सालों दे विच 1,50,000 करोड़ कर्जा चढ़ 1,87,000 करोड़। टुडे द एस्टिमेट्स, द बजटरी एस्टिमेट्स of this year is 2,48,000 crores. Can you beat it? 2,48,000 crores. And if you take up the soft loans, jehdiyan buildingaan girvi rakhiyan hoyiyan ne, jehdiyan rest house girvi rakhe hoye ne, jehdiyan municipality diyan zameenaan girvi rakhiyan hoyiyan ne, te 3.5 lakh crore de kol jaake penda. Kyon? Kyunki hukmrana ne Punjab girvi tata. I don't, Mr. want to comment on what Mr. Sidhu has said to you. I can tell you that Punjab's economy has dwindled. There is no doubt about it. And that has happened over a period of time. And this is not now. This started from the terrorist period. Us time bhi kahiyan nahi ho rahe pata hona because they were not there. All the forces that were used in Punjab, whether it was border security force or military or whatever, Punjab government had to pay for. Till that time, Punjab was in a surplus state. Then this whole bill came up to us that for 10 years or more, how many years, 15-20 saal lagge, ode vich jo fauj rahi, jo BSF, CRP rahi, har cheez vaste Punjab had to pay. That's when we started going in the red. Vada sawal ko pucha jawega, is debate vich vada sawal eh pucha jawega, प्रवासी भाईचारे वाले प्लेटफॉर्म के बहाने नवजोत सिंह सिद्धू के किड़े निशाने, इस सवाल से बहस करांगे। पैनल साडा मौजूद हैगा, उन्होंने तुहाडा तारुफ करा रहे हैं। अमित बाबा कांग्रेस से बुला रहे हैं, इंडियन यूथ कांग्रेस नाल जुड़े हुए हैं, तो उन्होंने मीडिया पैनल दे विच शामिल है, तो यूथ लीडर है। इन्हों समझने की कोशिश करा कि अज का यूथ की सोचता जो नवजोत सिंह सिद्धू ने सवाल खड़े किए हैं, हालांकि कांग्रेस लिए बड़ा औखा है इन्होंने सवालों के जवाब देना जो नवजोत सिंह सिद्धू ने सवाल रखे है, फिर भी ये साढ़े को आए हैं। अमित बाबा तुहाडा बहुत स्वागत है सर। चरणजीत सिंह बराड़ श्रोमणी अकाली दल बुला रहे हैं, चरणजीत सिंह बराड़ श्रोमणी अकाली दल के प्रधान दे वो सारे कामकाज देखते हैं, तो उन्होंने वह सारिया सलाहवां भी देंगे कि किस मुद्दे पर कितना बोलना हैगा, पर सवाल हैगा कि नवजोत सिंह सिद्धू जो इन्हां दे भाईवाल भाजपा के नाल उन्हां दा परिवार इन्हां दी सरकार विच जुड़िया रहा उदों तो लैके उस तो पहला तक के सारे सवाल नवजोत सिंह सिद्धू ने खड़े किए, तो अकाली दल उसते की टेक लैंदा, इस करके चरणजीत सिंह बराड़ सद्या। बराड़ साहब, तुहाडा बहुत स्वागत है। प्रोफेसर डॉक्टर कुलदीप सिंह पोलिटिकल एनालिस्ट तौर पर विचरते हैं, तो इन्हों समझने की कोशिश करा कि नवजोत सिंह सिद्धू
ਕਿਹੜੇ ਐਂਗਲ ਨਾਲ ਗੱਲ ਕਰਨਾ ਚਾਹ ਰਹੇ ਹੈ, ਉਹਨਾਂ ਦੇ ਨਿਸ਼ਾਨੇ ਕੀ ਹੈ, ਇਹ ਇੰਟਰਨੈਸ਼ਨਲ ਪੋਲਿਟਿਕਸ 'ਤੇ ਅਤੇ ਪੰਜਾਬ ਦੀ ਪ੍ਰੋਬਲਮਸ 'ਤੇ ਇਹਨਾਂ ਦੀ ਕਮਾਂਡ ਹੈਗੀ ਡਾਕਟਰ ਕੁਲਦੀਪ ਸਿੰਘ ਦੀ, ਇਸ ਕਰਕੇ ਇਹਨਾਂ ਨੂੰ ਅਸੀਂ ਸੱਦਿਆ। ਡਾਕਟਰ ਕੁਲਦੀਪ ਸਿੰਘ ਸਰ, ਤੁਹਾਡਾ ਵੀ ਬਹੁਤ ਸਵਾਗਤ ਹੈ ਸਰ। ਸਭ ਤੋਂ ਪਹਿਲਾਂ ਸਵਾਲ ਅਮਿਤ ਬਾਬਾ ਤੁਹਾਨੂੰ ਕਰਨਾ ਚਾਹੂੰਗਾ। ਅਮਿਤ ਬਾਬਾ, ਨਵਜੋਤ ਸਿੰਘ ਸਿੱਧੂ ਨੇ 1997 ਤੋਂ ਲੈ ਕੇ ਹੁਣ ਤੱਕ ਦਾ ਸਾਰਾ ਦੌਰ ਗਿਣਾ ਦਿੱਤਾ, ਤੁਹਾਡੇ ਹਿਸਾਬ ਨਾਲ ਨਵਜੋਤ ਸਿੰਘ ਸਿੱਧੂ ਨੇ ਕਿਹੜੀ ਗੱਲ ਲੁਕੋਈ ਹੈ ਅਤੇ ਕਿਹੜੀ ਗੱਲ ਸੱਚ ਦੱਸੀ? ਅਮਿਤ ਬਾਬਾ, ਬਹੁਤ ਸਧਾਰਨ ਸਵਾਲ ਕਰਦਾ ਅਮਿਤ ਬਾਬਾ ਜੀ, ਅੱਜ ਤੁਸੀਂ ਪਹਿਲੀ ਵਾਰੀ ਆਏ ਹੋ। ਸਭ ਤੋਂ ਪਹਿਲਾਂ ਕੇਬੀ ਜੀ, ਜਸ ਪੰਜਾਬ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਕਬੂਲ ਹੈ ਜੀ, ਮੇਰੇ ਖਿਆਲ ਤੋਂ ਜੋ ਨਵਜੋਤ ਸਿੰਘ ਸਿੱਧੂ ਜੀ ਕੱਲ ਬੋਲੇ ਨੇ, ਉਹ ਕਾਂਗਰਸ ਪਾਰਟੀ ਦੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਪਲੈਟਫਾਰਮ ਸਪੀਕ ਅਪ ਇੰਡੀਆ ਤੇ ਐਨਆਰਆਈ ਨਾਲ ਇੱਕ ਕਨਵਰਸੇਸ਼ਨ ਉਹਨਾਂ ਦੀ ਹੋਈ, ਤੇ ਇੰਡੀਅਨ ਨੈਸ਼ਨਲ ਕਾਂਗਰਸ ਦਾ ਇੱਕ ਫਰੰਟਲ ਯੂਨਿਟ ਹੈਗਾ ਇੰਡੀਅਨ ਓਵਰਸੀਜ਼ ਕਾਂਗਰਸ, ਉਹਨਾਂ ਨੇ ਇਹ ਆਰਗੇਨਾਈਜ਼ ਕੀਤਾ ਸੈਮ ਪਿਤਰੋਦਾ ਜੀ ਦੇ ਰਾਹੀਂ, ਤੇ ਉਹਦੇ 'ਚ ਪੰਜਾਬ ਦੇ ਇਸ਼ੂਜ਼ ਬਾਰੇ ਉਹਨਾਂ ਨੇ ਗੱਲ ਕੀਤੀ, ਪੰਜਾਬ ਦੇ ਆਰਥਿਕ ਕੀ ਚੈਲੰਜਸ ਨੇ ਤੇ ਕਿੱਦਾਂ ਉਹਦੇ 'ਚੋਂ ਪੰਜਾਬ ਨੂੰ ਬਾਹਰ ਕੱਢਿਆ ਜਾ ਸਕਦਾ। ਬੋਲੋ ਜੀ, ਬੋਲੋ ਬਾਬਾ ਜੀ, ਬੋਲੋ ਜੀ। ਤੋ ਸਿੱਧੂ ਸਾਹਿਬ ਨੇ ਆਪਣਾ ਵਰਜਨ, ਜੋ ਉਹਨਾਂ ਦਾ ਵਿਊ ਪੁਆਇੰਟ ਹੈ, ਉਹਨਾਂ ਦੇ ਤੇ ਮੇਰੇ ਖਿਆਲ ਤੋਂ ਤੱਥਾਂ ਦੇ ਆਧਾਰ ਤੇ ਉਹਨਾਂ ਨੇ ਆਪਣੀ ਗੱਲ ਰੱਖੀ ਹੈ, ਤੇ ਇਸ ਵਿੱਚ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਐਂਟੀ ਪੰਜਾਬ ਜਾਂ ਐਂਟੀ ਕਾਂਗਰਸ ਜਾਂ ਐਂਟੀ ਐਨੀ ਇੰਡੀਵਿਜੁਅਲ ਕੋਈ ਇਹੋ ਜਿਹੀ ਚੀਜ਼ ਨਹੀਂ ਸਾਹਮਣੇ ਆਉਂਦੀ। ਮੇਰੇ ਖਿਆਲ ਤੋਂ ਇਹਨੂੰ ਪੋਜ਼ਿਟਿਵ ਵੇ 'ਚ ਇੰਟਰਪ੍ਰੀਟ ਕਰਨਾ ਚਾਹੀਦਾ। ਚਲੋ ਬਾਬਾ ਜੀ, ਤੁਸੀਂ ਤਾਂ ਡਿਸਾਈਡ ਕਰ ਲਿਆ ਕਿ ਪੋਜ਼ਿਟਿਵ ਵੇ ਵਿੱਚ ਇੰਟਰਪ੍ਰੀਟ ਕਰਨਾ ਚਾਹੀਦਾ, ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਪੋਜ਼ਿਟਿਵ ਵੇ ਨਾਲ ਸਮਝੀਏ। ਚੰਦਜੀਤ ਸਿੰਘ ਬਰਾੜ, ਚੰਦਜੀਤ ਬਰਾੜ, ਜਿਹੜਾ ਸਵਾਲ ਤੁਹਾਡੇ ਵੇਲੇ ਦਾ ਉੱਠ ਰਿਹਾ, 1997 ਤੋਂ ਸਵਾਲ ਖੜਾ ਕੀਤਾ ਨਵਜੋਤ ਸਿੰਘ ਸਿੱਧੂ ਨੇ ਅਤੇ 2020 ਤੱਕ ਆ ਗਿਆ ਅਤੇ ਉਹਦੇ ਵਿੱਚ ਤੁਹਾਡੀਆਂ ਸਰਕਾਰਾਂ ਵੀ ਉਹਨਾਂ ਨੇ ਗਿਣਾਈਆਂ। ਮੈਂ ਇੱਕ ਸਵਾਲ ਦਾ ਜਵਾਬ ਚਾਹੁੰਦਾ ਚੰਦਜੀਤ ਸਿੰਘ ਬਰਾੜ, ਨਵਜੋਤ ਸਿੰਘ ਸਿੱਧੂ ਜਦੋਂ ਬੋਲਦੇ ਆ ਉਹਨਾਂ ਦਾ ਟਾਰਗੇਟ ਤੁਸੀਂ ਵੀ ਹੁੰਦੇ ਹੋ ਅਤੇ ਕਾਂਗਰਸ ਵੀ ਹੁੰਦੀ ਹੈ, ਉਹਦੀ ਵਜ੍ਹਾ ਕੀ ਹੈ? ਮੈਂ ਕੇਵੀ ਜੀ, ਸਭ ਤੋਂ ਪਹਿਲਾਂ ਤਾਂ ਇੱਕ ਬੇਨਤੀ ਕਰੂੰਗਾ, ਨਵਜੋਤ ਸਿੰਘ ਸਿੱਧੂ ਇੱਕ ਵਨ ਸਾਈਡ ਜਾਂ ਵਨ ਟਰੈਕ ਵਨ ਸਿਸਟਮ ਨਾਲ ਹੀ ਚੱਲਦੇ ਆ। ਤੁਹਾਡੇ ਯਾਦ ਹੋਣਾ ਜਦੋਂ ਮੰਤਰੀ ਸੀਗੇ ਤੇ ਚੁਣਿੰਦਾ ਪੱਤਰਕਾਰ ਕਈ ਵਾਰੀ ਅੰਦਰ ਬੁਲਾ ਲੈਂਦੇ ਸੀ ਤੇ ਬਾਕੀ ਦੇ ਪੱਤਰਕਾਰ ਵੀਰ ਤੁਹਾਡੇ ਲਾਈਵ ਹੋ ਕੇ ਬਾਹਰ ਦੱਸਦੇ ਸੀ ਕਿ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਤੇ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਦਿੰਦੇ। ਇਸ ਕਰਕੇ ਜੋ ਮੂੰਹ ਚ ਆਉਂਦਾ ਉਹ ਬੋਲੀ ਜਾਂਦੇ ਆ, ਔਰ ਕਾਂਗਰਸ ਦੇ ਪ੍ਰਵਕਤਾ ਨੇ ਜਿਵੇਂ ਉਹਨਾਂ ਦੀ ਪ੍ਰੇਜ਼ ਕੀਤੀ ਮੈਂ ਤੇ ਹੈਰਾਨ ਹੈ। ਚਲੋ ਅਸੀਂ ਤਾਂ ਵਿਰੋਧੀ ਹਾਂ, ਸਾਡੇ ਤੇ ਸਵਾਲ ਖੜੇ ਕਰਨੇ ਸੀ, ਉਹਨਾਂ ਨੇ 10 ਸਾਲਾਂ ਦੀ ਤੁਹਾਡੀ ਹੁਣ ਦੀ ਸਰਕਾਰ ਭਾਵੇਂ 3.5 ਸਾਲ ਲੰਘੀ ਹੈ ਤੁਹਾਡੇ ਤੇ ਵੀ ਜਿਹੜੇ ਆ ਸਵਾਲ ਚੁੱਕਦੇ ਆ, ਜਾਂ ਤਾਂ ਉਹ ਕਾਂਗਰਸ 'ਚ ਨਾ ਰਹਿਣ ਤੇ ਜਾਂ ਫਿਰ ਕਾਂਗਰਸ ਹੀ ਉਹਦੇ ਤੇ ਕਾਰਵਾਈ ਕਰਨ ਦੀ ਕੋਈ ਜ਼ਰੂਰਤ ਨਹੀਂ ਕਰਦੇ। ਜਿਸ ਕਿਸਮ ਦੀਆਂ ਉਹਨੇ ਸਵਾਲ ਉਠਾਏ ਆ ਸਾਡੇ ਵਿਰੋਧੀ ਤੇ, ਤਾਂ ਉਠਾਉਣ ਦਾ ਉਹਨਾਂ ਦਾ ਚਲੋ ਹਮੇਸ਼ਾ ਤੋਂ ਉਠਾਉਂਦੇ ਰਹੇ ਆ। ਔਰ ਪਹਿਲੀ ਗੱਲ, ਦੂਜੀ ਬੇਨਤੀ ਕਰਾਂਗੇ, ਜਦੋਂ ਬੁੱਧੀ ਸਰਕਾਰ ਤੇ ਆਵਾਜ਼ ਉਠਾ ਰਹੇ ਆ ਉਦੋਂ ਉਸੇ ਸਰਕਾਰ ਦਾ ਹਿੱਸਾ ਵੀ ਰਹੇ ਆ, ਆਪਣੀ ਧਰਮ ਪਤਨੀ ਨੂੰ ਛੋਟਾ ਮੰਤਰੀ ਵੀ ਬਣਾ ਕੇ ਰੱਖਿਆ, ਆਪ ਵੀ ਮੈਂਬਰ ਪਾਰਲੀਮੈਂਟ ਰਹੇ ਆ। ਇਸ ਕਰਕੇ ਸਿੱਧੂ ਸਾਹਿਬ ਦਾ ਕੋਈ ਪਤਾ ਹੀ ਨਹੀਂ ਲੱਗਦਾ ਕਿ ਉਹ ਕਹਿਣਾ ਕੀ ਚਾਹੁੰਦੇ ਆ ਤੇ ਕਰਨਾ ਕੀ ਚਾਹੁੰਦੇ ਆ। ਮੈਂ 3-4 ਉਹਨਾਂ ਦੇ ਕੰਮਾਂ ਦੀਆਂ ਗੱਲਾਂ, ਮੈਨੂੰ ਇੱਕ ਮਿੰਟ ਦੇ ਦਿਓ, ਟੋਕਿਓ ਨਾ ਪਲੀਜ਼। ਬੰਦੇ ਦੀ ਕਾਰਜਕਾਰੀ ਨਾਪੀ ਜਾਂਦੀ ਹੈ ਕਿ ਕਿਹੜੀ ਗੱਲ ਨਾਲ। ਜਦੋਂ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਗਏ ਹੈ, ਕੋਈ ਐਸੀਆਂ 5 ਚੀਜ਼ਾਂ ਗਣਵਾ ਦੇਣ ਜਿਹੜੀਆਂ ਅੰਮ੍ਰਿਤਸਰ ਸਾਹਿਬ ਦੇ ਲਈ ਉਹਨਾਂ ਨੇ ਕੋਈ ਕੰਮ ਕੀਤਾ ਹੋਵੇ, ਇੱਕ ਵੀ ਨਹੀਂ ਗਣਾ ਪਾਉਣਗੇ ਇੱਕ। ਫਿਰ ਉਹਨਾਂ ਨੇ ਜਦੋਂ ਇਸ ਸਰਕਾਰ ਦੇ ਵਿੱਚ ਹਿੱਸਾ ਬਣੇ, BRTC ਪ੍ਰੋਜੈਕਟ 2 ਸਾਲ ਲਈ ਬੰਦ ਰੱਖਿਆ, ਸੀਵਰੇਜ ਪ੍ਰੋਜੈਕਟ 6,000 ਕਰੋੜ ਰੁਪਏ ਦੇ ਸੀ ਪੰਜਾਬ 'ਚ ਉਹ ਬੰਦ ਰੱਖੇ, ਗਲਿਆਰੇ ਦੀ ਜਿਹੜੀ ਸਫਾਈ ਤੱਕ ਬੰਦ ਕਰ ਦਿੱਤੀ ਗਈ, ਰੇਲਵੇ ਦਾ ਜਿਹੜਾ ਹਾਦਸਾ ਹੋ ਗਿਆ 62 ਲੋਕ ਮਾਰੇ ਗਏ, ਉਹਨਾਂ ਦੇ ਬੱਚੇ ਪੜ੍ਹਾਉਣੇ ਸੀ, ਉਹਨਾਂ ਨੂੰ ਰਾਸ਼ਨ ਦੇਣਾ ਸੀ, ਕਿਸੇ ਨੂੰ ਨਹੀਂ ਦਿੱਤਾ ਗਿਆ। ਮਾਈਨਿੰਗ ਦੀ ਕਮੇਟੀ 3 ਮਿਨਿਸਟਰਾਂ ਦੀ ਬਣੀ, ਦੋਵਾਂ ਨੂੰ ਛੱਡ ਕੇ ਇਕੱਲੇ ਹੀ ਤੁਰ ਪਏ। ਇਸੇ ਤਰ੍ਹਾਂ ਜਿਹੜਾ ਜੇ ਕਰਤਾਰਪੁਰ ਸਾਹਿਬ ਜਾਣਾ ਸੀ ਤੇ ਉਹਦੇ 'ਚ ਬੜੀ ਛੋਟੀ ਅਮਾਊਂਟ ਸੀ, ਉਹ TADA ਵੀ ਲੈ ਲਿਆ। ਇਸ ਕਰਕੇ ਸਿੱਧੂ ਸਾਹਿਬ ਦੀ ਇੱਕੋ ਹੀ ਮੈਂ ਗੱਲ ਕਹੂੰਗਾ ਕਿ ਜੋ ਉਹ ਕਹਿੰਦੇ ਆ ਜੋ ਉਦੋਂ ਉਲਟ ਕਰਦੇ ਆ, ਤੇ ਇੱਕ ਉਹਨਾਂ ਦਾ ਸੁਭਾਅ ਹੈ ਕਿ ਵੀ ਜੀ ਮੈਂ ਇੱਕ ਲਾਸਟ ਗੱਲ ਕਰਦਿਆਂ ਬਾਕੀ ਅਗਲੀਆਂ ਗੱਲਾਂ 'ਚ ਜਵਾਬ ਦੇਵਾਂਗੇ, ਜੇ ਉਹ ਸਕੂਲ 'ਚੋਂ ਨਿਕਲੇ ਤਾਂ ਵੀ ਲੜਕੇ ਜਾਂ ਕੱਢੇ ਗਏ, ਜੇ ਉਹ ਕਾਲਜ 'ਚ ਸੀਗੇ ਤਾਂ ਵੀ ਉੱਥੋਂ ਲੜਕੇ ਜਾਂ ਨਿਕਲੇ ਗਏ, ਜੇ ਕ੍ਰਿਕਟ ਸੀ ਤਾਂ ਕ੍ਰਿਕਟ 'ਚੋਂ ਵੀ ਉਹ ਸਮਝ ਲਓ ਲੜੇ ਤੇ ਉੱਥੋਂ ਛੱਡ ਕੇ ਆ ਗਏ, ਤੇ ਜੇ ਭਾਜਪਾ 'ਚ ਵੀ ਉਹੀ ਹਾਲ ਹੋਇਆ, ਆਪ 'ਚ ਹੜੇ ਵਾੜੀ ਰਹੇ ਸੀ, ਦਲਿਤ ਦੇ ਸੀ ਤੇ ਉੱਥੋਂ ਵੀ ਪਤਾ ਨਹੀਂ ਕੱਢ ਤੇ ਕੇ ਛੱਡ ਕੇ ਆ ਗਏ। ਇਸ ਕਰਕੇ ਸਿੱਧੂ ਸਾਹਿਬ ਦਾ ਇੱਕ ਐਸਾ ਹਾਲਾਤ ਹੈ, ਉਹ ਸਮਝਦੇ ਆ ਕਿ ਦੁਨੀਆ ਦਾ ਸਭ ਤੋਂ ਮਾਈ ਸਿਆਣਾ ਬੰਦਾ ਹੈ, ਔਰ ਜੋ ਫੈਸਲੇ ਲੋਕਲ ਗਵਰਨਮੈਂਟ ਦੇ ਵਿੱਚ ਹੋਏ ਆ ਉਹਨਾਂ ਦੀ ਧਰਮ ਪਤਨੀ ਸਾਹਿਬਾ ਪਤਾ ਨਹੀਂ ਕੀ ਘਾਲਾ ਮਾਲਾ ਕਰਕੇ 4 ਘੰਟਿਆਂ 'ਚ ਬੰਦੇ ਨੂੰ ਬਹਾਲ ਕਰ ਦਿੰਦੇ ਸੀ, ਇਨਕੁਆਇਰੀਆਂ ਵੀ ਚੱਲੀ ਜਾਂਦੀਆਂ। ਮੈਂ ਹੈਰਾਨ ਹਾਂ ਕਾਂਗਰਸ ਪਾਰਟੀ ਤੇ ਕਿ ਜਿਹੜੇ ਸਵਾਲ ਉਹਨਾਂ ਨੇ ਸਰਕਾਰ ਤੇ ਉਠਾਏ ਹੈ
अपनी सारिया गल कह लिया ये भी दसता कितों कितों कड़े गए चलो उन्होंने पिछोकड़ भी जाना चाहिए मैं आ रहा अमित बाबा आऊंगा चंची बराड़ मैंने एक सवाल का जवाब दे दो जो उन्होंने कहा पंजाब को गिरवी रखता इन्होंने हुक्मराना ने किन्ने गिरवी रखता कैप्टन अमरिंद ने प्रकाश सिंह बादल की सरकार ने दोनों के उत्ते केंद्र सरकार जी बैठिया सी उन्होंने पंजाब की सुननी नहीं चाहती सी बराड़ देखो मैं एक बेनती करा ਉਹ ਆਪਣੇ ਆਪ ਨੂੰ ਹੀਰੋ ਸਾਬਤ ਕਰਨਾ ਚਾਹੁੰਦੇ ਆ ਔਰ ਖਾਸ ਕਰਕੇ ਐਨ ਆਰ ਆਈਆਂ ਦੇ ਪਲੇਟਫਾਰਮ ਤੇ ਮੈਨੂੰ ਨਹੀਂ ਲੱਗਿਆ ਕਿਹਾ ਇਹ ਜਾ ਰਿਹਾ ਸੀ ਕਿ ਕਾਂਗਰਸ ਦੇ ਪਲੇਟਫਾਰਮ ਤੇ ਬੋਲ ਰਿਹਾ ਅੱਜ ਇਹ ਲੱਗ ਰਿਹਾ ਸੀ ਕਿ ਜਿਵੇਂ ਉਹ ਆਪਦੀ ਇੰਡੀਪੈਂਡੈਂਟ ਕੋਈ ਪਿੱਚ ਬਣਾਉਣੀ ਚਾਹੁੰਦਾ ਹੋਵੇ ਐਨ ਆਰ ਆਈ ਵੀਰਾਂ ਦੇ ਵਿੱਚ ਔਰ ਮੈਂ ਫਿਰ ਉਹੀ ਗੱਲ ਦੁਹਰਾਉਂਗਾ ਕੋਈ ਪੰਜ ਗੱਲਾਂ ਪੰਜ ਜਵਾਬ ਤਾਂ ਦੇ ਦੇਣਾ ਵੀ ਮੈਂ ਆਪਦੇ ਟੋਟਲ ਪੋਲੀਟੀਕਲ ਕੈਰੀਅਰ ਦੇ ਵਿੱਚ ਪੰਜਾਬ ਲਈ ਜਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਲਈ ਕੋਈ ਕੰਮ ਕੀਤਾ ਹੋਵੇ ਆ ਜਿਹੜੀ ਛੋਟੇ ਮੋਟੇ पगड़ी संभाल जट्टा लहर जिहड़ी है शहीद आजम सरदार भगत सिंह जी दे चाचा जी सरदार अजीत सिंह जी ने शुरू कीती इह भगत सिंह दी गिणाई जांदे सी जे उह इक होर इन्हां ने शेर पढ़िया उहदे च सी वतन लई ਉਹਨੂੰ ਪੰਜਾਬ ਨਾਲ ਜੋੜੀ ਜਾਂਦੇ ਸੀ ਇਸ ਕਰਕੇ ਇਹਨਾਂ ਦੀ ਆਦਤ ਹੈਗੀ ਹੈ ਕਦੇ ਉਸੇ ਸ਼ੇਰ ਦੇ ਵਿੱਚ ਵਾਜਪਾਈ ਸਾਹਿਬ ਨੂੰ ਫਿੱਟ ਕਰ ਲੈਂਦੇ ਆ ਕਦੇ ਉਸੇ 'ਚ ਸੋਨੀਆ ਗਾਂਧੀ ਨੂੰ ਫਿੱਟ ਕਰ ਲੈਂਦੇ ਆ ਕਦੇ ਉਹਦੇ 'ਚ ਬਾਦਲ ਸਾਹਿਬ ਨੂੰ ਫਿੱਟ ਕਰ ਲੈਂਦੇ ਆ ਕਦੇ ਮੋਦੀ ਸਾਹਿਬ ਨੂੰ ਕਰ ਲੈਂਦੇ ਆ ਤੇ ਆਪਣੇ ਆਪ ਨੂੰ ਵੱਡਾ ਬਣਾਉਣ ਦੀ ਕੋਸ਼ਿਸ਼ ਕਰਦੇ ਆ ਬਿਨਾਂ ਕੁਛ ਕੀਤਿਆਂ ਵੱਡਾ ਨਹੀਂ ਹੁੰਦਾ ਠੀਕ ਹੈ ਬਰਾੜ ਸਾਹਿਬ ਮੈਂ ਇੱਕ ਸਵਾਲ ਦਾ ਜਵਾਬ ਪੁੱਛਿਆ ਤੁਹਾਡੇ ਤੋਂ ਮੈਂ ਆ ਰਿਹਾ ਬਾਬਾ ਜੀ ਆ ਰਿਹਾ ਮੈਂ ਥੋੜਾ ਇਸ਼ੂ ਕਲੀਅਰ ਕਰ ਲਾ ਪਹਿਲਾਂ ਪੰਜਾਬ ਨੂੰ ਗਿਰਵੀ ਕਿਹਨੇ ਰੱਖਿਆ ਸਰ ਕੈਪਟਨ ਸਾਹਿਬ ਨੇ ਬਾਦਲ ਸਾਹਿਬ ਨੇ ਜਾਂ ਕੇਂਦਰ ਦੀਆਂ ਸਰਕਾਰਾਂ ਨੇ ਵਾਜਪਾਈ ਸਾਹਿਬ ਨੇ ਦੇਵਗੌੜਾ ਸਾਹਿਬ ਨੇ ਗੁਜਰਾਲ ਸਾਹਿਬ ਨੇ ਡਾਕਟਰ ਮਨਮੋਹਨ ਸਿੰਘ ਨੇ ਨਰਿੰਦਰ ਮੋਦੀ ਨੇ ਕਿੰਨੇ ਸਰ ਮੈਂ ਜਵਾਬ ਦੇਵਾਂ ਜਿਹੜੀ ਪਾਰਟੀ 'ਚ ਉਹ ਬੈਠੇ ਹੈ ਸਭ ਤੋਂ ਪਹਿਲਾਂ ਜਿਹੜਾ ਸਾਡਾ ਸੂਬਾ ਨਹੀਂ ਬਣਾਇਆ ਉਹਦੇ ਤੇ ਲੁੱਟ ਹੋਈ ਫਿਰ ਜਿਹੜੀ ਪਾਰਟੀ 'ਚ ਉਹ ਬੈਠੇ ਉਹਨਾਂ ਨੇ ਸਾਡਾ ਪਾਣੀ ਲੁੱਟਿਆ ਫਿਰ ਜਿਹੜੀ ਪਾਰਟੀ 'ਚ ਉਹ ਬੈਠੇ ਆ ਉਹਨਾਂ ਦੀ ਹੀ ਅੱਤਵਾਦ ਦੇਣ ਸੀ ਔਰ ਉਸੇ ਵੇਲੇ ਸੁਰੱਖਿਆ ਫੋਰਸਾਂ ਦਾ ਸਾਡੇ ਤੇ ਕਰਜ਼ਾ ਚੜਨਾ ਸ਼ੁਰੂ ਹੋਇਆ ਇਹ ਕਾਂਗਰਸ ਪਾਰਟੀ ਦੇ ਦੌਰਾਨ ਹੀ ਹੋਇਆ ਚਲੋ ਠੀਕ ਠੀਕ ਹੈ ਬ੍ਰਾਦਰ ਸਾਹਿਬ ਮੈਂ ਆ ਰਿਹਾ ਅਮਿਤ ਬਾਬਾ ਤੁਹਾਡੇ ਕੋਲ ਆਉਂਗਾ ਡਾਕਟਰ ਕੁਲਦੀਪ ਸਿੰਘ ਤੁਹਾਡੇ ਕੋਲ ਆਉਂਗਾ ਛੋਟਾ ਬ੍ਰੇਕ ਲੈ ਲਵਾਂ ਬ੍ਰੇਕ ਤੋਂ ਵਾਪਸ ਆਉਂਗਾ ਸਿੱਧੂ ਗਿਰਵੀ ਪੰਜਾਬ ਤੇ ਫਿਊਚਰ ਪਲਾਨ ਨਵੋਸਨ ਸਿੱਧੂ ਇੱਕ ਸ਼ੇਅਰ ਵੀ ਬੋਲਦੇ ਆ ਤਾਲੀਆਂ ਦਾ ਜ਼ੋਰ ਇਤਨਾ ਤਸਦੀਕ ਦਾ ਸ਼ੋਰ ਇਤਨਾ ਬਰਕਤ ਕਿਉਂ ਨਹੀਂ ਹੋਈ ਤੁਹਾਡੀ ਨੀਅਤ ਮੇ ਖਰਾਬੀ ਹੈ ਹੁਣ ਨੀਤ ਕਿਹਦੇ 'ਚ ਖਰਾਬੀ ਹੈ ਨਵੋਸਨ ਸਿੱਧੂ ਦੀ ਨੀਤ 'ਚ ਖਰਾਬੀ ਹੈ ਜਾਂ ਇਹਨਾਂ ਹਾਕਮਾਂ ਦੀ ਨੀਤ ਵਿੱਚ ਖਰਾਬੀ ਹੈਗੀ ਹੈ ਜਾਂ ਕੇਂਦਰ ਦੇ ਜਿਹੜੇ ਹਾਕਮ ਬੈਠੇ ਉਹਨਾਂ ਨੀਤ ਵਿੱਚ ਖਰਾਬੀ ਹੈਗੀ ਹੈ ਸਾਰੇ ਸਵਾਲ ਹੋਣਗੇ ਜ਼ਰੂਰ ਬ੍ਰੇਕ ਤੋਂ ਵਾਪਸ ਆ ਰਹੇ ਵੱਡਾ ਸਵਾਲ ਸੀ ਇਹ ਪੁੱਛਣਾ ਇਸ ਡਿਬੇਟ ਵਿੱਚ ਪ੍ਰਵਾਸੀ ਭਾਈਚਾਰੇ ਵਾਲੇ ਪਲੇਟਫਾਰਮ ਦੇ ਬਹਾਨੇ ਨਵਜੋਤ ਸਿੱਧੂ ਦੇ ਕਿਹੜੇ ਨਿਸ਼ਾਨੇ ਡਾਕਟਰ ਕੁਲਦੀਪ ਸਿੰਘ ਮੈਂ ਤੁਹਾਡੇ ਕੋਲ ਆ ਰਿਹਾ ਪਰ ਉਸ ਤੋਂ ਪਹਿਲਾਂ ਇੱਕ ਸਵਾਲ ਦਾ ਜਵਾਬ ਮੈਂ ਅਮਿਤ ਬਾਬਾ ਤੋਂ ਲੈ ਲਾਂ ਅਮਿਤ ਬਾਬਾ ਜੋ ਚੰਜੀ ਬਰਾੜ ਨੇ ਜਿਸ ਤਰੀਕੇ ਨਾਲ ਨਵਜੋਤ ਸਿੱਧੂ ਨੂੰ ਪ੍ਰਵਾਸ਼ਿਤ ਕੀਤਾ ਇਉਂ ਲੱਗਦਾ ਕਿ ਸਾਰਾ ਨਜ਼ਲਾ ਉਹਨਾਂ ਨੇ ਤੁਹਾਡੀ ਪਾਰਟੀ 'ਤੇ ਸਿੱਟ ਦਿੱਤਾ ਇਹ ਤਾਂ ਮੰਨਦੇ ਨਹੀਂ ਪਏ ਸਾਡੇ 'ਤੇ ਸਿੱਟਿਆ ਕੇਪੀ ਜੀ ਮੈਂ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ ਹਾਂ ਕਿ ਮੈਂ ਇਸ ਡਿਬੇਟ ਦੇ ਵਿੱਚ ਕੋਈ ਨਵਜੋਤ ਸਿੰਘ ਸਿੱਧੂ ਜੀ ਦਾ OSP ਜਾਂ ਉਹਨਾਂ ਦਾ ਕੋਈ ਪ੍ਰਾਈਵੇਟ ਸੈਕਟਰੀ ਦੀ ਕਪੈਸਿਟੀ ਵਿੱਚ ਨਹੀਂ ਆਇਆ ਸਰ ਕਾਂਗਰਸ ਦੇ ਬੁਲਾਰੇ ਤਾਂ ਹੋਣਾ ਤੁਸੀਂ ਬਾਬਾ ਜੀ ਕਾਂਗਰਸ ਦੇ ਬੁਲਾਰੇ ਤੋਂ ਹੋਣਾ ਤੁਸੀਂ ਸਪੋਕਸਪਰਸਨ ਦੀ ਕਪੈਸਿਟੀ ਵਿੱਚ ਇੱਥੇ ਆਇਆ ਤੇ ਮੈਂ ਕਾਂਗਰਸ ਪਾਰਟੀ ਦਾ ਸਟੈਂਡ ਬੜਾ ਸਾਫ਼ ਸਾਫ਼ ਇਸ ਡਿਬੇਟ 'ਚ ਸਾਰੇ ਦਰਸ਼ਕਾਂ ਦੇ ਸਾਹਮਣੇ ਸਪਸ਼ਟ ਕਰਨਾ ਚਾਹੁੰਦਾ ਹਾਂ ਨਵਜੋਤ ਸਿੰਘ ਸਿੱਧੂ ਜੀ ਕਾਂਗਰਸ ਪਾਰਟੀ ਦੇ ਇੱਕ ਨੇਤਾ ਨੇ ਤੇ ਕਾਂਗਰਸ ਪਾਰਟੀ ਦੇ ਪਲੇਟਫਾਰਮ ਤੇ ਉਹਨਾਂ ਨੇ ਭਾਈ ਜਿਹੜੇ ਸਾਡੇ ਪ੍ਰਵਾਸੀ ਭਾਰਤੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਜੋ ਆਂਕੜੇ ਉੱਥੇ ਰੱਖੇ ਨੇ ਉਹ ਬਹੁਤ ਹੀ ਇੰਪੋਰਟੈਂਟ ਨੇ ਤੇ ਉਹਨਾਂ 'ਚ ਕੋਈ ਮਿਲਾਵਟ ਨਹੀਂ ਕੀਤੀ ਜਾ ਸਕਦੀ ਇਹ ਬਿਲਕੁਲ ਫੈਕਚੁਅਲੀ ਕਰੈਕਟ ਗੱਲ ਹੈ ਬਾਬਾ ਜੀ ਬਾਬਾ ਜੀ ਆਪਾਂ ਫਿਰ ਉਹੀ ਗੱਲਾਂ ਦੁਹਰਾਈਆਂ ਨੇ ਬਾਬਾ ਜੀ ਪਲੀਜ਼ ਆਪਾਂ ਟੂ ਦਾ ਪੁਆਇੰਟ ਗੱਲ ਕਰਨ ਵਾਸਤੇ ਬੈਠੇ ਹਾਂ ਇੱਥੇ ਮੇਰਾ ਸਵਾਲ ਇਹ ਸਰ ਸੁਣ ਲਓ ਸਰ ਬਾਬਾ ਜੀ ਸੁਣ ਲਓ ਸੁਣ ਲਓ ਸੁਣ ਲਓ ਮੈਂ ਤੁਹਾਨੂੰ ਪੂਰਾ ਮੌਕਾ ਦਊਂਗਾ ਸਰ ਬਾਬਾ ਜੀ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਸਵਾਲ ਖੜੇ ਕੀਤੇ ਆ ਉਹ ਉਂਗਲ ਕੇਂਦਰ ਸਰਕਾਰ ਵੱਲ ਉੱਠਦੀ ਹੈ ਜੇ ਕੈਪਟਨ ਅਮਰਿੰਦਰ ਸਿੰਘ ਨੂੰ ਤੁਸੀਂ ਅੱਜ ਸੁਣਿਆ ਸਰ ਉਹਨਾਂ ਨੇ ਵੀ ਇਹ ਕਿਹਾ ਕਿ ਸਾਡੀਆਂ ਸਰਕਾਰਾਂ ਨੇ ਨਹੀਂ ਸੁਣੀਗੀ ਸਰ ਤੁਸੀਂ ਕਿਹੜੀ ਲਾਈਨ ਦੀ ਗੱਲ ਕਰਦੇ ਹੋ ਬਾਬਾ ਜੀ ਸਿੱਧਾ ਕਿਉਂ ਨਹੀਂ ਕਹਿੰਦੇ ਕੇਂਦਰ ਸਰਕਾਰ ਨੇ ਪੰਜਾਬ ਨਾਲ ਵਿਤਕਰਾ ਕੀਤਾ ਜਾਂ ਨਹੀਂ ਕੀਤਾ ਜਾਂ ਨਵਜੋਤ ਸਿੰਘ ਸਿੱਧੂ ਕਰ ਰਿਹਾ ਕਾਂਗਰਸ ਨਾਲ ਪੰਜਾਬ ਦੀ ਇਕਨੋਮਿਕ ਅਗਰ ਤੁਸੀਂ ਹਾਲਾਤ ਦੇਖੋਗੇ ਤਾਂ ਪੰਜਾਬ ਤੇ ਜੋ ਆਰਥਿਕ ਕਰਜ਼ਾ ਚੜ੍ਹਿਆ ਉਹਦੀ ਜ਼ਿਆਦਾ ਮੈਨੀਫੋਲਡ ਜਿਹਨੂੰ ਕਹਿੰਦੇ 48,000 ਤੋਂ 1,87,000 ਕਰੋੜ ਇਹ ਅਕਾਲੀ ਭਾਜਪਾ ਦੀ 10 ਸਾਲ ਦੇ ਸਰਕਾਰ ਵਿੱਚ ਚੜ੍ਹਿਆ ਇਹਨੂੰ ਕਿੱਦਾਂ ਝੁਟਲਾ ਦੋਗੇ ਤੁਸੀਂ ਉਹ ਨਵਜੋਤ ਸਿੰਘ ਸਿੱਧੂ ਬੋਲੇ ਜਾਂ ਕੋਈ ਵੀ ਪੰਜਾਬ ਦਾ ਬੱਚਾ ਬੋਲੇ ਉਹ ਆਂਕੜਾ ਨਹੀਂ ਝੁਟਲਾਇਆ ਜਾ ਸਕਦਾ ਤੇ ਅਕਾਲੀ ਦਲ ਦਾ ਇਹਦਾ ਜਵਾਬ ਬਣਦਾ ਹਰ ਪੰਜਾਬੀ ਦੇ ਪ੍ਰਤੀ ਯਾਨੀ ਕਿ ਉਹਨਾਂ ਨੇ ਅਕਾਲੀ ਭਾਜਪਾ ਨੂੰ ਕਟਾਰੇ 'ਚ ਖੜਾ ਕੀਤਾ ਤੁਹਾਡੀ ਕਾਂਗਰਸ ਦੀ ਕੇਂਦਰ ਸਰਕਾਰ ਨੂੰ ਕਟਾਰੇ 'ਚ ਖੜਾ ਨਹੀਂ ਕੀਤਾ ਨਾ ਕੈਪਟਨ ਅਮਰਿੰਦਰ ਸਿੰਘ ਨੂੰ ਤੇ ਨਾ ਕੇਂਦਰ ਸਰਕਾਰ ਨੂੰ
ਕਾਂਗਰਸ ਦੀ ਕੇਂਦਰ ਸਰਕਾਰ ਨੇ ਤਾਂ ਜਨਾਬ ਕਰਜ਼ਾ ਮਾਫ ਕੀਤਾ ਸੀ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ। ਸਰ ਪੰਜਾਬ ਨੂੰ ਕੀ ਦਿੱਤਾ ਸੀਗਾ ਇੱਕ ਦੱਸ ਦਿਓ ਮੈਨੂੰ, ਪੰਜਾਬ ਨੂੰ ਕੀ ਦਿੱਤਾ ਸੀਗਾ ਤੁਸੀਂ ਦੱਸੋ? ਪੰਜਾਬ ਦੇ ਵੀ ਕਿਸਾਨਾਂ ਦਾ ਕਰਜ਼ਾ ਮਾਫ ਹੋਇਆ ਸੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ। ਸਰ ਯਾਦ ਕਰ ਲਓ ਬਾਬਾ ਜੀ, ਕਿਸਾਨਾਂ ਦੇ ਕਰਜ਼ੇ ਦੀ ਗੱਲ ਨਹੀਂ ਕਰ ਰਿਹਾ ਮੈਂ। ਨਹੀਂ ਕਿੰਨਾ ਮਾਫ ਹੋਇਆ ਸੀ ਚਲੋ ਮਨਮੋਹਨ ਸਿੰਘ ਬਾਰੇ ਦੱਸ ਦੇਣਾ। ਤੁਹਾਡੀ ਆਵਾਜ਼ ਕਲੀਅਰ ਨਹੀਂ ਸੀ। ਬਰਾੜ ਬਰਾੜ ਸਾਹਿਬ ਨੇ ਸਵਾਲ ਕੀਤਾ ਕਿੰਨਾ ਮਾਫ ਹੋਇਆ ਸੀ, ਮੈਂ ਸਵਾਲ ਉਹਨੂੰ ਥੋੜਾ ਜਿਹਾ ਕਰ ਦੇਣਾ ਸਿੱਧਾ, 1 ਜਾਂ 2% ਕਿੰਨਾ ਪਰਸੈਂਟ ਮਾਫ ਹੋਇਆ? ਨਹੀਂ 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 1% ਵੀ ਨਹੀਂ ਸੀਗਾ। ਚਲੋ ਮੈਂ ਤਾਂ ਸਵਾਲ ਹੀ ਪੁੱਛਣਾ ਨਾ। ਸਰ ਇੱਕ ਕ੍ਰਾਈਟੇਰੀਆ ਦੇ ਅਧੀਨ ਕਰਜ਼ਾ ਮਾਫ ਹੋਇਆ ਸੀ, ਜਿੰਨੇ ਮਾਰਜਨਲ ਫਾਰਮਰਸ ਦਾ ਕਰਜ਼ਾ ਸੀ ਪੂਰੇ ਹਿੰਦੁਸਤਾਨ 'ਚ ਯੂਨੀਫਾਰਮ ਪਾਲਿਸੀ। ਚਲੋ ਬਾਬਾ ਜੀ, ਬਾਬਾ ਜੀ ਠੀਕ ਹੈ, ਬਾਬਾ ਜੀ ਠੀਕ ਹੈ ਠੀਕ ਹੈ। ਡਾਕਟਰ ਕੁਲਦੀਪ ਸਿੰਘ, ਡਾਕਟਰ ਕੁਲਦੀਪ ਸਿੰਘ ਮੈਨੂੰ ਇੱਕ ਜੇ ਤੁਸੀਂ ਸਿੱਧੇ ਸ਼ਬਦਾਂ 'ਚ ਸਮਝਾ ਸਕਦੇ ਹੋ, ਅਸਲ ਵਿੱਚ ਲੜਾਈ ਹੈ ਕੀ ਹੈ? ਕਰਜ਼ਈ ਹੋਇਆ ਪੰਜਾਬ, ਕੰਗਾਲ ਹੋਇਆ ਪੰਜਾਬ, ਗਿਰਵੀਂ ਰੱਖਤਾ ਪੰਜਾਬ, ਜਿੱਤੇਗਾ ਪੰਜਾਬ, ਸਭ ਕੁਛ ਹੈ ਪੰਜਾਬ, ਪਰ ਪੰਜਾਬ ਦੇ ਪੱਲੇ ਕੁਛ ਨਹੀਂ ਹੈਗਾ। ਡਾਕਟਰ ਕੁਲਦੀਪ ਸਿੰਘ ਇਸ ਵੇਲੇ ਮੈਨੂੰ ਇਸ ਕਹਿਣ ਵਿੱਚ ਇਹ ਕਹਿਣ ਵਿੱਚ ਕੋਈ ਹਿਚਕਚਾਹਟ ਨਹੀਂ। ਡਾਕਟਰ ਕੁਲਦੀਪ ਸਿੰਘ ਦੇਖੋ ਜੀ, ਗੱਲ ਇਹ ਆ ਜਿਹੜੀ ਜਿਹੜੀ ਸਿੱਧੂ ਸਾਹਿਬ ਦੀ ਭਾਸ਼ਾ ਹੈ ਇਹ ਉਸ ਲੀਡਰ ਦੀ ਭਾਸ਼ਾ ਹੈ ਜਿਹੜਾ ਪਾਰਟੀ ਤੋਂ ਇਹਨੇ ਬਾਹਰ ਬੈਠਾ ਹੋਵੇ। ਪਾਰਟੀ ਦੇ ਅੰਦਰ ਬੈਠ ਕੇ ਐਸੀ ਭਾਸ਼ਾ ਦਾ ਇਸਤੇਮਾਲ ਹੁੰਦਾ ਨਹੀਂ ਹੈਗਾ। ਦੂਜੀ ਗੱਲ ਇਹ ਹੈ, ਮੈਂ ਰਾਜਨੀਤੀ ਸ਼ਾਸਤਰ ਦਾ ਪ੍ਰੋਫੈਸਰ ਹੋਣ ਦੇ ਨਾਤੇ ਗੱਲ ਕਹੂੰਗਾ, ਜੇ ਤਾਂ ਪੰਜਾਬ ਲੁੱਟਿਆ ਗਿਆ ਤਾਂ ਵੀ ਸਿੱਧੂ ਸਾਹਿਬ ਉਸ ਰਾਜਨੀਤਿਕ ਜਮਾਤ ਦਾ ਹਿੱਸਾ ਰਹੇ ਨੇ, ਜੇ ਪੰਜਾਬ ਬਹੁਤ ਉੱਪਰ ਚਲੇ ਗਿਆ ਤਾਂ ਵੀ ਹਿੱਸਾ ਰਹੇ ਨੇ, ਜਾਂ ਉਹ ਬੀਜੇਪੀ 'ਚ ਰਹੇ ਨੇ ਜਾਂ ਉਹ ਕਾਂਗਰਸ 'ਚ ਰਹੇ ਨੇ, ਰਹੇ ਤਾਂ ਬਹੁਤ ਲੰਬੇ ਸਮੇਂ ਤੋਂ ਇਸੇ ਜਮਾਤ ਦਾ ਹਿੱਸਾ ਨੇ। ਸੋ ਇਸ ਕਰਕੇ ਦੂਜੀ ਚੀਜ਼, ਕਿਸੇ ਇਕਨੋਮਿਕਸ ਵਿੱਚ ਕਿਸੇ ਪੋਲੀਟੀਕਲ ਸਾਇੰਸ ਵਿੱਚ ਕੋਈ ਇਸ ਕਿਸਮ ਦੀ ਸਟੱਡੀ ਨਹੀਂ ਹੋਈ ਕਿ ਕਿੰਨੇ ਪਰਸੈਂਟ ਲੋਕਾਂ ਨੇ ਪੰਜਾਬ ਨੂੰ ਲੁੱਟ ਲਿਆ। ਸੋ ਇਹ ਜਿਹੜੀ ਭਾਸ਼ਾ ਇਹ ਇਹ ਇੱਕ ਵਿਰੋਧੀ ਜਿਹੜਾ ਵਿਰੋਧ ਬੰਦਾ ਜਿਤਾ ਰਿਹਾ ਹੋਵੇ ਉਹਦੀ ਭਾਸ਼ਾ ਹੈਗੀ ਆ। ਹਾਂ, ਹੁਣ ਰਹੀ ਗੱਲ ਅਸਲੀ ਮੁੱਦਿਆਂ ਦੀ, ਜੇਕਰ ਅਸੀਂ ਪੰਜਾਬ ਦੇ ਜਿਹੜੀ ਗੱਲ ਸਿੱਧੂ ਨੇ ਆਪ ਕੀਤੀ ਸੀ, ਮੈਂ ਸਿੱਧੂ ਸਾਹਿਬ ਨੂੰ ਸੁਣਿਆ ਕਿ 2,48,000 ਦਾ ਕਰਜ਼ਾ ਪੰਜਾਬ ਦੇ ਸਿਰ ਤੇ ਚੜ੍ਹ ਗਿਆ। ਹੁਣ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਆਸਪਾਸ ਤੋਂ ਪਹਿਲਾਂ ਜਿਹੜਾ ਉਹ ਸਰਪਲਸ ਸਟੇਟ ਸੀਗਾ ਜੀ, ਯਾਨੀ ਕਿ ਜਿਹੜਾ ਸਾਡਾ ਬਜਟ ਹੁੰਦਾ ਸੀ, ਜਿਹੜੀ ਸਾਡੀ ਆਮਦਨ ਹੁੰਦੀ ਸੀ ਉਹ ਸਾਡੀ ਖਰਚੇ ਤੋਂ ਜ਼ਿਆਦਾ ਹੁੰਦੀ ਸੀ। ਪਰ ਇਹ ਵੀ ਗੱਲ ਧਿਆਨ ਨਾਲ ਸੁਣ ਲਓ ਜੀ ਕਿ ਅੱਤਵਾਦ ਤੋਂ ਬਾਅਦ ਪੰਜਾਬ ਨੇ ਕਦੇ ਸਰਪਲਸ ਬਜਟ ਨਹੀਂ ਦੇਖਿਆ ਹੈਂਜੀ। ਸੋ ਹੁਣ ਰਹੀ ਗੱਲ ਵੀ ਕੌਣ ਜ਼ਿੰਮੇਵਾਰ, 1997 ਦੀ ਤੁਸੀਂ ਗੱਲ ਕੀਤੀ ਹੈ, ਮੈਂ ਤੁਹਾਨੂੰ ਕਹਾਂਗਾ ਕਿ 3 ਵਾਰ ਬਾਦਲ ਸਾਹਿਬ ਚੀਫ ਮਿਨਿਸਟਰ ਰਹੇ ਨੇ, ਦੂਜੀ ਟਰਮ ਕੈਪਟਨ ਸਾਹਿਬ ਦੀ ਆ ਗਈ ਹੈ। ਕਰਜ਼ਾ ਜਦੋਂ ਤੋਂ ਸ਼ੁਰੂ ਹੋਇਆ ਨਾ ਤਾਂ UPA ਨੇ ਕਰਜ਼ਾ ਮਾਫ਼ ਕੀਤਾ ਨਾ NDA ਨੇ ਮਾਫ਼ ਕੀਤਾ। ਕਰਜ਼ਾ ਇਹ ਕਿਹੜਾ ਹੈ ਜਿਹੜਾ ਪੰਜਾਬ ਨੇ ਅੱਤਵਾਦ ਦੇ ਦਿਨਾਂ ਵਿੱਚ CRPF ਆਰਮੀ ਵਗੈਰਾ ਦੀਆਂ ਸੇਵਾਵਾਂ ਵਰਤੀਆਂ ਸੀਗੀਆਂ, ਇਹ ਉਹਦਾ ਕਰਜ਼ਾ ਹੈ। ਯਾਨੀ ਕਿ ਜਿਹੜੀ ਪੰਜਾਬ ਦੀ ਅੱਤਵਾਦ ਦੀ ਲੜਾਈ ਸੀ, ਇਸ ਲੜਾਈ ਨੂੰ ਕੇਂਦਰ ਸਰਕਾਰ ਨੇ ਪੰਜਾਬ ਮੁਲਕ ਦੀ ਲੜਾਈ ਨਹੀਂ ਸਮਝਿਆ, ਇਸ ਲੜਾਈ ਨੂੰ ਕੇਂਦਰ ਸਰਕਾਰ ਨੇ ਪੰਜਾਬ ਦੀ ਲੜਾਈ ਸਮਝਿਆ। ਜੇ ਇਸ ਲੜਾਈ ਨੂੰ ਕੇਂਦਰ ਸਰਕਾਰ ਨੇ ਕਿਸੇ ਵੀ ਜਮਾਤ ਦੀ ਕੇਂਦਰ ਦੀ ਸਰਕਾਰ ਹੋਵੇ, ਜੇ ਕੇਂਦਰ ਸਰਕਾਰ ਨੇ ਇਹਨੂੰ ਮੁਲਕ ਦੀ ਲੜਾਈ ਸਮਝਿਆ ਹੁੰਦਾ ਫਿਰ ਇਹ ਕਰਜ਼ਾ ਮਾਫ਼ ਹੋਣਾ ਚਾਹੀਦਾ ਸੀ। ਅਗਲੀ ਗੱਲ, ਮੈਂ ਸਮਝਦਾ ਕਿ ਇਹ ਸਾਰੇ ਪਾਰਟੀਆਂ ਦਾ ਦੁਖਾਂਤ ਹੈ, ਜੇ ਕਿਸੇ ਇੱਕ ਮੁੱਦੇ ਤੇ ਆਪਸੀ ਸਹਿਮਤੀ ਹੋਣੀ ਚਾਹੀਦੀ ਸੀ ਉਹ ਇਹਨਾਂ ਮੁੱਦਿਆਂ ਤੇ ਹੋਣੀ ਚਾਹੀਦੀ ਸੀ ਕਿ ਜੀ ਪੰਜਾਬ, ਜਿਸ ਪੰਜਾਬ ਨੇ ਅੱਤਵਾਦ ਦਾ ਸੰਤਾਪ ਭੋਗਿਆ, ਜਿਸ ਸੰਤਾਪ ਵਿੱਚੋਂ ਸਾਡੇ ਤੇ ਕਰਜ਼ਾ ਚੜਿਆ ਹੈ, ਉਹਨਾਂ ਹਾਲਾਤਾਂ ਵਿੱਚੋਂ ਪੰਜਾਬ ਕੱਢਣ ਲਈ ਕਿੱਥੋਂ ਰਿਸੋਰਸ ਜਨਰੇਟ ਕਰਨੇ ਨੇ ਔਰ ਉਹਨਾਂ ਵਸੀਲਿਆਂ ਤੇ ਆਪਸੀ ਸਹਿਮਤੀ ਪੈਦਾ ਕੀਤੀ ਜਾਵੇ, ਇਹ ਦੁਖਾਂਤ ਹੈ, ਉਹਦੇ ਤੇ ਪੈਦਾ ਨਹੀਂ ਹੋਈ। ਮੈਂ ਤੈਨੂੰ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੀ ਇਹ ਭਾਸ਼ਾ ਸਿੱਧੂ ਸਾਹਿਬ ਅੱਜ ਵਰਤ ਰਹੇ ਨੇ, ਜੇ ਕਿਸੇ ਸਰਕਾਰ ਦਾ ਹਿੱਸਾ ਹੋਣ ਫਿਰ ਸ਼ਾਇਦ ਨਾ ਵਰਤ ਸਕਣ। ਇੱਕ ਗੱਲ ਬਰਾੜ ਸਾਹਿਬ ਨੇ ਕਹੀ ਸੀ, ਮੈਂ ਉਹਦੇ ਤੇ ਥੋੜ੍ਹੀ ਜਿਹੀ ਗੱਲ ਕਰਨਾ ਚਾਹੁੰਦਾ, ਉਹ ਇਹ ਹੈ ਕਿ ਦੇਖੋ ਜਿਹੜੀ ਵਿਰੋਧੀ ਭਾਸ਼ਾ ਨਾ ਉਹਦਾ ਉਹਦੀ ਇੱਕ ਲਿਮਿਟ ਹੈ। ਮੈਂ BJP 'ਚ ਹਾਂ, ਉੱਥੇ ਮੈਂ ਰੈਬਲ ਦੇ ਤੌਰ 'ਤੇ ਬੈਠਾ। ਮੈਂ ਕਾਂਗਰਸ 'ਚ ਹਾਂ, ਮੈਂ ਉੱਥੇ ਰੈਬਲ ਦੇ ਤੌਰ 'ਤੇ ਬੈਠਾ। ਮੈਂ BJP 'ਚ ਰਹਿ ਕੇ ਪਰਫੋਰਮ ਨਹੀਂ ਕਰ ਸਕਦਾ, ਮੈਂ ਕਾਂਗਰਸ 'ਚ ਰਹਿ ਕੇ ਪਰਫੋਰਮ ਨਹੀਂ ਕਰ ਸਕਦਾ। ਅਤੇ ਜੇ ਫੋਰ ਐਗਜ਼ਾਮਪਲ ਤੁਸੀਂ ਇੱਕ ਪੋਲੀਟੀਕਲ ਲੀਡਰ ਹੋਣ ਦੇ ਨਾਤੇ ਇਹੀ ਜ਼ਿੰਮੇਵਾਰੀ ਲੈ ਲਵੋ ਕਿ ਮੈਂ ਹਰ ਇੱਕ ਨੂੰ ਕ੍ਰਿਟੀਸਾਈਜ਼ ਕਰਨਾ, ਇਹਦੀ ਇੱਕ ਲਿਮਿਟ ਹੈ। ਜਾਤੀ ਤੌਰ 'ਤੇ ਮੈਂ ਤੁਹਾਨੂੰ ਦੱਸਾਂ, ਮੈਂ ਕਹਿਣਾ ਚਾਹੁੰਦਾ ਕਿ ਸਿੱਧੂ ਸਾਹਿਬ ਦੀ ਇੱਕ ਸ਼ਾਖ ਹੈਗੀ ਹੈ, ਸਿੱਧੂ ਸਾਹਿਬ ਇੱਕ ਚੰਗੇ ਬੁਲਾਰੇ ਨੇ, ਉਹ ਕਿਸੇ ਵੀ ਪਾਰਟੀ ਲਈ ਸੈੱਟ ਹੋ ਸਕਦੇ ਨੇ। ਪਰ ਜਿਹੜੀ ਗੱਲ ਪਰਫੋਰਮੈਂਸ ਦੀ ਹੈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਤਾਂ ਪਰਫੋਰਮੈਂਸ ਨਾਲ ਜੁੜੀਆਂ ਹੋਈਆਂ ਨੇ, ਉੱਥੇ ਸਿੱਧੂ ਸਾਹਿਬ ਦੀਆਂ ਸਮੱਸਿਆਵਾਂ ਆਪਣੀਆਂ ਹੈਗੀਆਂ। ਡਾਕਟਰ ਕੁਲਦੀਪ ਸਿੰਘ, ਤੁਸੀਂ ਸਿੱਧੇ ਸ਼ਬਦਾਂ ਵਿੱਚ ਇਹ ਕਹਿ ਸਕਦੇ ਹੋ ਕਿ ਸਿੱਧੂ ਸਾਹਿਬ ਜਿਹੜੀ ਟਾਣੀ 'ਤੇ ਬਹਿੰਦੇ ਆ ਉਸੇ ਟਾਣੀ ਨੂੰ ਵੱਢਣਾ ਸ਼ੁਰੂ ਕਰ ਦਿੰਦੇ ਆ? ਤੁਸੀਂ ਆਪਣੀ ਭਾਸ਼ਾ 'ਚ ਇਹ ਗੱਲ ਕਹਿ ਸਕਦੇ ਹੋ, ਹਾਂ
अच्छा तुसी नहीं कह सकते सर डॉक्टर साहब? मैं कह रहा कि भाई तुसी किसे किसे पार्टी दे प्लेटफॉर्म तो बैठ के परफॉर्म ता करो। हाँ। कि जी मैं मैं सवाल सोखा कर देना डॉक्टर कुलदीप सिंह, मैं सवाल सोखा कर देना सर। सिद्धू साहब की आपकी परफॉर्मेंस है नहीं, दूजा की परफॉर्मेंस का रिपोर्ट कार्ड तैयार कर दे सिद्धू साहब, यही कहना चाह रहे हो? बिल्कुल कह रहे हैं जी। मैं चलो एक होर छोटा ब्रेक लूंगा सर, एक होर छोटा ब्रेक लूंगा, ब्रेक तो वापस आऊंगा। पंजाब नूं किहड़े हाकमां ने गिरवी रखिया, पर सवाल यह है जिहड़ियां सरकारां दे विच नवजोत सिंह सिद्धू खुद हिस्सेदार रहे हैं, चाहे वह बतौर मैंबर पार्लीमेंट, चाहे उन्हां दी धर्मपत्नी बतौर CPS, बहुत सारे सवाल उन्हां ते वी उठदे हैगे, पर कुल मिला के सवाल यह है नवजोत सिंह सिद्धू सारिआं नूं झंझोड़ रहे हैं जां सिर्फ आपदा सियासी मुलांकण करन दी कोशिश विच है। सवाल यह भी हैगा जिन्हां दे कहिण ते वह इस मंच दे उत्ते आए आ, उन्हां ते जिस तरीके बयानबाजी दे विरोध होया सी उन्हां दा, उन्हां नूं की जवाब देणगे नवजोत सिंह सिद्धू? सवाल यह भी हैगा। मैं सहमत रोता की गल कर रहा, फिर तो वापस आके उस सवाल लाऊंगा। चलो प्रवासी भाईचारे वाले प्लेटफॉर्म के बहाने नवजोत सिंह सिद्धू के किहड़े निशाने हैं? अमित बाबा जी, सर सैम पत्रोदा ने जिहड़ा 84 ते बयान दिता सी, जो हुआ सो हुआ, मैं वो 84 का जिक्र नहीं कर रहा अमित बाबा जी, मैं सवाल यह कर रहा नवजोत सिंह सिद्धू ने उन्होंने अगवाई में शामिल होकर तुहाडी ही पार्टी नूं कटहरे च खड़ा करता, तो हुण मैनूं इउं लगदा पिया कि हाईकमान कुछ होर चाहुंदी है ते स्टेट कांग्रेस स्टेट पार्टी है तुहाडी जिहड़ी वह कुछ होर चाहुंदी है, वखरेवां तुहाडे च दिखदा पिया, मनो चाहे ना मनो बाबा जी। तुसीं KP जी कांग्रेस पार्टी की हाईकमान या स्टेट कोई दो अलग अलग चीजा नहीं है, एक ही पार्टी है सर। स्टेट दे केड़े प्लेटफार्म ते नवजोत सिंह सिद्धू पिछले कुछ महीनों में बोले अमित बाबा जी? मैं फैक्ट से गल करता हूं, मैं उसका जवाब दे दो। जिथे तक सवाल है कांग्रेस की, नवजोत सिंह सिद्धू ने किते भी कैप्टन अमरिंदर सिंह या किते भी कोई होर कांग्रेसी चीफ मिनिस्टर फॉर्मर किसी का नाम या किते लिया सर, नाम लैण दी की लोड़ है बाबा जी? 1997 का जिक्र करते हैं प्रकाश सिंह बाल का नाम आता है, 2002 का जिक्र करते हैं कैप्टन अमरिंदर सिंह का नाम आता है, 2007 का जिक्र करते हैं, 2017 तक फिर प्रकाश सिंह बाल का नाम आता है। सर हजे लोड़ है तुहानूं अंकड़िया की? मुद्दा पंजाब की तरक्की का है, पंजाब नूं तरक्की की राह ते मुड़ बहाली का है, उन्होंने मन जो विचार सी उन्होंने अपना रोड मैप रखा। सर यूपीए के कार्यकाल जिम्मेवार मानते कि नहीं मानते? सॉरी, यूपीए के कार्यकाल जिम्मेवार मानते कि नहीं मानते? बिल्कुल नहीं मानते यूपीए के कार्यकाल। सर पंजाब की किन्नी सुनी है यूपीए ने भी दस दो सर, जे NDE ने नहीं सुनी ना यूपीए ने किन्नी सुनी वह भी दस दो। यूपीए के दौरान शायद मेरे याद करवाना पड़ेगा हिंदुस्तान की इकोनॉमिक ग्रोथ पिछले 50 साल की। सर मैं पंजाब की इकोनॉमिक ग्रोथ की गल करदा हां बाबा जी, आप गल नूं गोलमोल क्यों घुमा रहे हैं? मैं उही तां गल नूं क्यों घुमा रहे हो सर, गल सिंपल एंड स्ट्रेट हैगी है, पंजाब की आर्थिक तरक्की जरूरी है, पंजाब दिन पर दिन कर्जे विच डुबदा जा रहा है। भाषण सोहणे लगदे बाबा जी, कर्जा 4 गुणा वध्या, 48,000 करोड़ तो 1,87,000 करोड़ हो गया। सर तुसीं इह क्या सीगा बाबा जी, तुहाडी पार्टी ने कहा 2017 दीआं चोणां वेले कि बादलों ने 31,000 करोड़ का CCL साढ़े जुम्मे मर दिता, तुसीं कहा सी असीं आह करांगे उह करांगे, हुण तक की कर लिया साढ़े तीन साल च? CM साहब ने अपनी स्टेटमेंट भी दी है कि मोंटेक सिंह आलूवालिया जी की अगुवाई एक फाइनेंस कमेटी बनी है, सरकार के फैसले आर्थिक फैसले। मैं तुम्हें याद करा देवा बाबा जी, डॉक्टर मनमोहन सिंह तो वड्डा कोई है कांग्रेस जोड़ा अर्थचारे मने जाते हैं, उन्होंने तो वड्डा कोई है? वो मैनीफेस्टो कमेटी मैनीफेस्टो जोड़ा तुम्हें बनाया डॉक्टर मनमोहन सिंह ने देखा सगा, वो याद है कि नहीं बाबा जी? हजे हजे तुम मोंटेक सिंह आलूवाले जिक्र कर रहे हो, बिच मनटेक सिंह आलूवालिया जी डॉक्टर सिंह दे ही टेन्योर दे विच RBI दे गवर्नर रहे ने ते बहुत एक सुझे सूझवान अर्थशास्त्री ने। ठीक है ठीक है बाबा जी ठीक है बाबा जी ठीक है। डॉक्टर कुलदीप सिंह हुण इन्होंने मनटेक सिंह आलूवाली का फिर जिक्र किया, डॉक्टर मनमोहन सिंह का जिक्र इस तो पहला भी कई बार होया, हुण जदों इत्थे सारा कुछ COVID-19 दौरान होया फिर डॉक्टर मनमोहन सिंह का जिक्र हुंदा। डॉक्टर कुलदीप सिंह मेरा सवाल यह हैगा, पंजाब की डॉक्टर मनमोहन सिंह ने उदो सुन ली जो प्रधानमंत्री के उहदे बैठे सीगे जिहड़ा हुण वार वार फिर जिक्र किया जा रहा? देखो गल ये है जी, जे तुसीं व्यक्तियां दी गल करनी होवे, मैनूं जिथों तक याद है पंजाब दे करजे तो गल शुरू कीती सी आपां, पंजाब दे करजे दा जिहड़ा ब्याज माफ कीता सी
ਉਹ ਗੁਜਰਾਲ ਸਾਹਿਬ ਤੋਂ ਸ਼ੁਰੂ ਹੋਈ ਸੀ ਗੱਲ, ਕਰਜ਼ਾ ਕਿਸੇ ਨੇ ਮਾਫ਼ ਨਹੀਂ ਕੀਤਾ ਹੈਗਾ, ਠੀਕ ਹੈ ਜੀ, ਪਹਿਲੀ ਗੱਲ। ਦੂਜੀ ਗੱਲ ਜਿਹੜੀ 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 ਗੱਲ ਨਾ, ਦੇਖੋ ਮੈਂ ਤੇ ਰਾਜਨੀਤੀ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਹੈਗਾ, ਮੈਂ ਇਹ ਗੱਲ ਕਵਾਂਗਾ ਜਿਹੜੀ ਡਾਇਰੈਕਸ਼ਨ ਡਾਕਟਰ ਮਨਮੋਹਨ ਸਿੰਘ ਨੇ ਦਿੱਤੀ ਆਰਥਿਕ ਦੇ ਮੁੱਦਿਆਂ ਨੂੰ, ਉਹਦੇ ਚੱਲਦੇ ਹੋਏ ਪੰਜਾਬ ਦੀ ਕਾਂਗਰਸ ਦੀ ਦਿੱਲੀ ਦੀ ਸਰਕਾਰ ਕੋਈ ਆਊਟ ਆਫ ਦੀ ਵੇ ਜਾ ਕੇ ਮਦਦ ਕਰੇ, ਉਹ ਉਸ ਪੈਰਾਡਾਈਮ ਦਾ ਹਿੱਸਾ ਹੀ ਨਹੀਂ ਹੈਗਾ। ਉਹ ਕਹਿੰਦੇ ਕੀ ਨੇ ਕਿ ਤੁਸੀਂ ਆਪਣੇ ਰਿਸੋਰਸ ਜਨਰੇਟ ਕਰ ਲਓ। ਮੈਂ ਤੁਹਾਨੂੰ ਸ਼ੁਰੂ ਚ ਗੱਲ ਕੀਤੀ ਸੀ ਕਿ ਦੁਖਾਂਤ ਇਹ ਹੈ ਕਿ ਅਸੀਂ ਰਿਸੋਰਸ ਜਨਰੇਟ ਕਰਨ ਵਾਲੇ ਪਾਸੇ ਤੁਰੇ ਨਹੀਂ। ਡਾਕਟਰ ਕੁਲਦੀਪ ਸਿੰਘ ਜੇ ਸਿੱਧੇ ਸ਼ਬਦਾਂ ਵਿੱਚ ਸਰ, ਮੇਰੀ ਕੋਸ਼ਿਸ਼ ਹੁੰਦੀ ਸਿੱਧੇ ਸ਼ਬਦਾਂ ਵਿੱਚ ਗੱਲ ਕੀਤੀ ਜਾਵੇ। ਜੇ ਸਿੱਧੇ ਸ਼ਬਦਾਂ ਵਿੱਚ ਸਮਝਾਂ, ਸੋਰਸ ਜਨਰੇਟ ਕਰਨ ਵਾਲੀ ਜੇ ਗੱਲ ਕਹਿੰਦੇ ਆ, ਤਾਂ ਉਹ ਰੇਤ ਵਾਲਾ ਜਿਹੜਾ ਮਾਡਲ ਦੀ ਗੱਲ ਕਰਦੇ ਆ, ਉਹਦਾ ਜ਼ਿਕਰ ਕਰ ਰਹੇ ਆ ਕਿ ਇੱਥੇ ਮਾਫੀਆ ਹਾਵੀ ਹੈ। ਉਹਦੇ 'ਚ ਉਹ ਵੀ ਹੈ, ਉਹਦੇ 'ਚ ਹੋਰ ਵੀ ਬੜੀਆਂ ਚੀਜ਼ਾਂ ਨੇ। ਮੈਂ ਮੇਰੀ ਸਿੱਧੀ ਗੱਲ ਸੁਣੋ ਫਿਰ। ਸਿੱਧੀ ਗੱਲ ਇਹ ਆ, ਜਿਸ ਸਟੇਟ ਦੇ ਸਿਰ ਤੇ 2,48,000 ਦਾ ਕਰਜ਼ਾ ਹੈ, ਉਹ ਸਟੇਟ ਕਿਹੜੀ ਡਿਵੈਲਪਮੈਂਟ ਬਾਰੇ ਸੋਚੇਗਾ ਜੀ? ਜਿਸ ਸਟੇਟ ਦਾ ਬਜਟ 70,80,000 ਕਰੋੜ ਦਾ ਹੋਵੇ ਤੇ 2,50,000 ਕਰੋੜ ਦਾ ਤੁਸੀਂ ਜਿਹੜਾ ਇੰਟਰਸਟ ਪੇ ਕਰਨਾ ਹੋਵੇ ਹਰ ਸਾਲ, ਕਿਹੜੀ ਡਿਵੈਲਪਮੈਂਟ ਕਰੋਗੇ? ਅਗਲੀ ਸੁਣ ਲਓ ਗੱਲ ਜੀ, ਜਿਹੜੀਆਂ ਇਸ ਸਾਲ ਦੀਆਂ ਫਿਗਰਸ ਨੇ, ਜਿਹੜਾ ਮਨਪ੍ਰੀਤ ਸਿੰਘ ਬਾਦਲ ਉਹਨਾਂ ਨੇ ਬਜਟ ਪੇਸ਼ ਕੀਤਾ ਸੀ, ਉਹਦੇ 'ਚ ਕਿਹਾ ਸੀ ਕਿ 5,000 ਦੇ ਲਗਭਗ ਸਾਨੂੰ ਪਿਛਲੇ ਸਾਲ ਦੇ ਜਿਹੜਾ ਐਕਸਪੈਕਟਡ ਰੈਵਨਿਊ ਸੀਗਾ ਉਹ ਤੋਂ ਘੱਟ, ਉਹ ਹੁਣ ਫਿਗਰ ਪਹੁੰਚ ਗਈ ਹੈ ਜੀ 19,000 ਤੇ, ਅਜੇ ਅੱਗੇ ਵਧਣੀ ਹੈ। ਸੋ 2,50,000 ਕਰੋੜ ਪਹਿਲਾਂ ਹੀ ਹੋ ਗਿਆ, 2,48,000 ਕਰੋੜ ਪਹਿਲਾਂ ਹੋ ਗਿਆ, ਇਹ ਹੋਰ ਚੜ੍ਹ ਜਾਣਾ। ਤੇ ਤੁਸੀਂ ਕਿਸ ਡਿਵੈਲਪਮੈਂਟ ਦੀ ਗੱਲ ਕਰਦੇ ਹੋ ਜੀ? ਸੋ ਉਹਦੇ 'ਚ ਰੇਤਾ ਵੀ ਆ ਗਿਆ, ਉਹਦੇ 'ਚ ਐਕਸਾਈਜ਼ ਵੀ ਆ ਗਿਆ, ਉਹਦੇ 'ਚ ਸਾਨੂੰ ਹੋਰ ਵੀ ਸੋਰਸ ਲੱਭਣੇ ਪੈਣਗੇ ਜਿਨ੍ਹਾਂ ਦੀ ਵਰਤੋਂ ਕਰਦੇ ਹੋਏ ਅਸੀਂ ਸਟੇਟ ਦੀ ਆਮਦਨ ਵਧਾ ਕੇ ਸਟੇਟ ਨੂੰ ਇਸ ਪਾਸੇ ਤੋਰ ਸਕਦੇ ਹੋ ਜੀ। ਉਹਨਾਂ ਨੇ ਮਾਫੀਆ ਨੂੰ ਟਾਰਗੇਟ ਕੀਤਾ, ਡਾਕਟਰ ਕੁਲਦੀਪ ਸਿੰਘ? ਦੇਖੋ ਗੱਲ ਇਹ ਹੈ, ਇਟਸ ਵਾਈਡਲੀ ਬਲੀਵਡ ਕਿ ਐਕਸਾਈਜ਼ ਵਿੱਚ ਗੜਬੜ ਹੋ ਰਹੀ ਹੈ, ਇਟਸ ਵਾਈਡਲੀ ਬਲੀਵਡ ਕਿ ਸੈਂਡ ਮਾਈਨ ਵਿੱਚ ਵਰਕ ਹੋ ਰਹੀ ਹੈ। ਮੈਂ ਇਹਦੇ 'ਚ ਕਿਸੇ ਪਾਰਟੀ ਨੂੰ ਅਲੱਗ ਨਹੀਂ ਕਰ ਰਿਹਾ, ਮੈਂ ਤਾਂ ਇਹ ਕਹਿ ਰਿਹਾ ਕਿ ਬੜੇ ਸਮੇਂ ਤੋਂ ਇਹ ਚਰਚਾ ਹੈ ਕਿ ਐਕਸਾਈਜ਼ ਵਿੱਚ ਸਾਨੂੰ ਖੋਰਾ ਲੱਗ ਰਿਹਾ, ਸਾਡੇ ਕੋਲ ਪ੍ਰੋਪਰ ਟੈਕਸ ਨਹੀਂ ਆ ਰਿਹਾ, ਮਾਈਨਸ ਵਿੱਚ ਲੱਗ ਰਿਹਾ, ਸਾਡੇ ਕੋਲ ਪ੍ਰੋਪਰ ਟੈਕਸ ਨਹੀਂ ਆ ਰਿਹਾ। ਸੋ ਇਹ ਮੁੱਦੇ ਬੜੇ ਪੁਰਾਣੇ ਨੇ। ਮੈਂ ਤਾਂ ਇੱਥੋਂ ਗੱਲ ਕਰਾਂਗਾ ਕਿ ਕਾਂਗਰਸ ਨੇ ਤਾਂ ਗੱਲ ਹੀ ਇੱਥੋਂ ਸ਼ੁਰੂ ਕੀਤੀ ਸੀ ਕਿ ਅਸੀਂ ਇੱਕ ਕਾਰਪੋਰੇਸ਼ਨ ਬਣਾਵਾਂਗੇ ਤਾਂ ਕਿ ਜਿਹੜੀ ਸਾਡੀ ਐਕਸਾਈਜ਼ ਦੀ ਇਨਕਮ ਹੈ ਉਹ ਵੱਧ ਸਕੇ। ਤੁਸੀਂ ਮੰਨ ਕੇ ਚੱਲਦੇ ਸੀ ਕਿ ਜੀ ਪਿਲ ਫਰਿਜ ਹੈ, ਅਸੀਂ ਪਿਲ ਫਰਿਜ ਨੂੰ ਖਤਮ ਕਰਕੇ ਕਾਰਪੋਰੇਸ਼ਨ ਬਣਾਵਾਂਗੇ, ਕੋਈ ਕਾਰਪੋਰੇਸ਼ਨ ਨਹੀਂ ਬਣੀ। ਠੀਕ ਹੈ ਸਰ, ਠੀਕ ਹੈ, ਕੋਈ ਪਿਲ ਫਰਿਜ ਨਹੀਂ ਰੁਕੀ, ਠੀਕ ਹੈ, ਰਾਧਰ ਐਕਸਾਈਜ਼ ਵਿੱਚੋਂ ਇਨਕਮ ਸਾਡੀ ਘਟੀ ਹੈ। ਠੀਕ ਹੈ, ਡਾਕਟਰ ਚਰਨਜੀਤ ਸਿੰਘ ਬਰਾੜ, ਨਵਜੋਤ ਸਿੰਘ ਸਿੱਧੂ ਨੇ ਜਿਸ ਤਰੀਕੇ ਨਾਲ ਸਰ ਸਾਰੇ ਬਿਆਨ ਦਿੱਤੇ ਆ, ਜਿਸ ਤਰੀਕੇ ਨਾਲ ਉਹ ਸੰਬੋਧਨ ਹੋਏ ਆ, ਉਹ ਤੋਂ ਐਂ ਲੱਗਦਾ ਪਿਆ ਕਿ ਤੁਹਾਨੂੰ ਦੋਨਾਂ ਨੂੰ ਕਾਂਗਰਸ ਅਤੇ ਅਕਾਲੀ ਦਲ ਨੂੰ ਉਹਨਾਂ ਨੇ ਲਪੇਟੇ ਵਿੱਚ ਲੈ ਲਿਆ ਅਤੇ ਹੁਣ ਤੁਸੀਂ ਦੋਨੋਂ ਇੱਕੋ ਪੇਜ 'ਤੇ ਖੜ੍ਹੇ ਆ, ਇਸ ਲਈ ਨਵਜੋਤ ਸਿੰਘ ਸਿੱਧੂ ਤੁਹਾਨੂੰ ਚੰਗਾ ਹੀ ਲੱਗਦੇ ਪਏ ਦੋਨਾਂ ਪਾਰਟੀਆਂ ਨੂੰ, ਚਾਹੇ ਇਹ ਬੋਲ ਨਹੀਂ ਪਾ ਰਹੇ, ਵੱਖਰੀ ਗੱਲ ਆ। ਕੇਬੀ ਜੀ ਇੱਕ ਨਾ ਉਦਾਹਰਨ ਹੈਗੀ ਆ ਕਿ ਵਕਤੋਂ ਖੁੰਝੀ ਲੂੰਬੜੀ ਤੇ ਅੱਗੇ ਗਾਂ ਕੀ ਕਹਿੰਦੇ ਆਪੇ ਸਾਰੇ ਦਰਸ਼ਕ ਦੇਖ ਲੈਣਗੇ, ਪਰ ਮੈਂ ਮੁੱਦਿਆਂ ਤੇ ਗੱਲ ਕਰੂੰਗਾ ਜਿਹੜੇ ਉਹਨਾਂ ਨੇ ਮੁੱਦੇ ਉਠਾਏ ਸੀਗੇ। ਮੈਂ ਇੱਕ ਬੇਨਤੀ ਕਰਾਂ ਕਿ ਉਹਨਾਂ ਨੇ ਕਿਹਾ ਕਿ ਯੂਥ ਬਾਹਰ ਜਾ ਰਿਹਾ ਹੈ, ਕਿਸੇ ਵੇਲੇ ਪੰਜਾਬ 'ਚ ਸਾਡੇ ਲੋਕ ਆਉਂਦੇ ਸੀ। ਮੈਂ ਨਵਜੋਤ ਸਿੰਘ ਸਿੱਧੂ ਸਾਹਿਬ ਨੂੰ ਇੱਕ ਕੁਐਸਚਨ ਕਰਨਾ ਚਾਹੁੰਦਾ ਹੈ ਕਿ ਟੋਟਲ 73 ਸਾਲਾਂ ਦੇ ਵਿੱਚ 55 ਸਾਲ 10 ਮਹੀਨੇ ਤੁਹਾਡੀ ਕਾਂਗਰਸ ਪਾਰਟੀ ਨੇ ਰਾਜ ਕੀਤਾ, 5 ਸਾਲ 30 ਦਿਨ ਜਨਤਾ ਦਲ ਜਾਂ ਜਿਹੜੇ ਸਾਂਝੇ ਸੀ ਕੋਈ ਉਹਨਾਂ ਨੇ ਕੀਤਾ, ਤੇ 12 ਸਾਲ ਤੇ 4-5-6 ਮਹੀਨੇ ਹੋ ਗਏ ਜਿਹੜੇ ਬੀਜੇਪੀ ਦਾ ਰਾਜ ਹੈ। ਤੇ ਜੇ ਯੂਥ ਬਾਹਰ ਜਾ ਰਿਹਾ ਹੈ, ਕਿਸਾਨ ਖੁਦਕੁਸ਼ੀਆਂ ਕਰ ਰਹੇ ਆ ਜਿਨ੍ਹਾਂ ਦਾ ਉਹਨਾਂ ਨੇ ਵਾਰ ਵਾਰ ਜ਼ਿਕਰ ਕੀਤਾ ਹੈ, ਤੇ ਤੁਹਾਡੀਆਂ 55 ਸਾਲ ਦੀਆਂ ਭੈੜੀਆਂ ਤੇ ਗੰਦੀਆਂ ਨੀਤੀਆਂ ਕਰਕੇ ਇਹ ਹੋ ਰਿਹਾ ਨਾ। ਜੇ ਸਾਡਾ ਦੇਸ਼ ਚੰਗਾ ਬਣਾਇਆ ਹੁੰਦਾ, ਚੰਗੀਆਂ ਨੀਤੀਆਂ ਹੁੰਦੀਆਂ, ਚੰਗੀ ਤੇਰੀ ਪਾਰਟੀ ਦੀ ਨੀਅਤ ਹੁੰਦੀ, ਤੇ ਸ਼ਾਇਦ ਸਾਡੇ ਮੁਲਕ ਨੂੰ ਇਹ ਗੱਲ ਦੇਖਣੀ ਨਾ ਪੈਂਦੀ। ਇੱਕ ਗੱਲ ਦੂਜੀ, ਕੇਬੀ ਜੀ ਮੈਂ ਇੱਕ ਗੱਲ ਦਾ ਚੈਲੰਜ ਕਰਦਾ ਹੈ ਸਿੱਧੂ ਸਾਹਿਬ ਨੂੰ, ਔਰ ਜੇ ਉਹਦੇ ਰਾਹੀਂ ਜਿਹੜੇ ਕਾਂਗਰਸ ਦੇ ਪ੍ਰਵਕਤਾ ਬੈਠੇ ਆ ਜੀ ਮੇਰੀ ਗੱਲ ਪਹੁੰਚਾ ਦੇਣ, ਮੇਰੀ ਤਾਂ ਪਤਾ ਨਹੀਂ ਸੁਣਨੀ ਕਿ ਨਹੀਂ ਸੁਣਨੀ, ਜਾਂ ਸਿਆਸਤ ਉਹਨਾਂ ਨੂੰ ਛੱਡਣੀ ਪਊਗੀ ਜਾਂ ਮੈਂ ਛੱਡ ਦਿੰਦਾ, ਮੈਂ ਪਾਰਟੀ ਦੇ ਦਫ਼ਤਰ 'ਚ ਬੈਠਾ ਹੈ। ਉਹਨਾਂ ਨੇ ਕਿਹਾ 2 ਬੱਸਾਂ ਤੋਂ 2,000 ਹੋ ਗਈਆਂ, ਜੇ 2,000 ਬੱਸਾਂ ਦੀ ਗੱਲ ਕਿਤੇ ਉਹ ਸਾਬਤ ਕਰ ਦੇਣ, 1,000 ਬੱਸ ਦੀ ਸਾਬਤ ਕਰ ਦੇਣ, ਮੈਂ ਸਿਆਸਤ ਛੱਡ ਦੂੰਗਾ। ਝੂਠ ਬੋਲਦਾ 24 ਘੰਟੇ ਝੂਠ ਬੋਲਦਾ। ਅਗਲੀ ਗੱਲ ਤੇ ਆ ਜਾਓ, ਕੋਈ ਨੀ ਪੰਜਾਬ ਨੀ, ਡਾਕੂਮੈਂਟ ਲਿਆਓ, ਐਵੇਂ ਝੂਠ ਬੋਲਣ ਨਾਲ ਗੱਲ ਨੀ ਬਣਦੀ। ਕੀ ਝੂਠ ਦੇ? ਮੈਂ ਤੁਹਾਨੂੰ ਸਬੂਤ ਦਿੰਦਾ ਕਿਵੇਂ ਕਿਵੇਂ ਬੋਲਦਾ ਉਹ। ਇਹਨਾਂ ਕੋਲ ਟੂਰਿਜ਼ਮ ਡਿਪਾਰਟਮੈਂਟ ਸੀ ਕੇਬੀ ਜੀ ਵਿੱਚੋਂ, ਤਾਂ ਮੈਨੂੰ ਕਿਰਪਾ ਕਰਕੇ ਮੇਰੀ ਗੱਲ ਪੂਰੀ ਹੋ ਰਹਿਣ ਦੇ ਵਿੱਚ ਕੋਈ ਟੋਕੇ ਨਾ ਜੀ। ਇਹਨਾਂ ਕੋਲ ਟੂਰਿਜ਼ਮ ਡਿਪਾਰਟਮੈਂਟ ਸੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਘਰ ਦਾ ਬਿਜਲੀ ਦਾ ਕਨੈਕਸ਼ਨ ਕੱਟਿਆ ਗਿਆ। ਕਿਉਂ ਕੱਟਿਆ ਗਿਆ? ਕਿਉਂਕਿ ਫਾਈਲ ਇਹਨਾਂ ਦੇ ਟੇਬਲ ਤੇ ਰਹੀ 4 ਮਹੀਨੇ, ਇਹਨਾਂ ਨੇ ਫਾਈਲ ਨਹੀਂ ਕੱਢੀ ਤੇ ਬਿਜਲੀ ਦੇ ਬਿੱਲ ਜਿਹੜਾ ਉਹ ਗਿਆ ਨਹੀਂ।
ਜਦੋਂ ਲੋਕਾਂ ਦੇ ਵਿੱਚ ਕਿਰਕਰੀ ਹੋਣੀ ਸੀ ਤੇ ਉਦੋਂ ਗੱਡੀ ਚੋਂ ਮੰਗਾ ਕੇ ਆਪਦੀ ਚੈੱਕ ਬੁੱਕ ਤੇ ਆਪਦੀ ਵਾਹਵਾ ਖੱਟਣ ਪੈ ਗਏ। ਇਹ ਇਹ ਧੋਖਾ ਨਹੀਂ ਹੈ ਕਿ ਤੂੰ ਦਫ਼ਤਰ ਦਾ ਕੰਮ ਆਪਣੇ ਦਾ ਸਹੀ ਸਮੇਂ ਤੇ ਕਰ ਨਹੀਂ ਸਕਦਾ ਤੇ ਬਾਅਦ ਚ ਤੂੰ ਵਾਹਵਾ ਖੱਟਣ ਦੇ ਲਈ ਇਹੋ ਜਿਹਾ ਕੁਛ ਕਰ ਸਕਦੇ ਹੋ। ਇਸ ਕਰਕੇ ਮੇਰਾ ਖਿਆਲ ਹੈ ਕਿ ਕਾਂਗਰਸ ਦਾ ਤਾਂ ਨਾਂ ਤੇ ਬਹਾਨਾ ਹੈ, ਉਹਨੇ ਆਪਣੇ ਚਹੇਤਿਆਂ ਦੇ ਰਾਹੀਂ ਇੱਕ NRI ਭਰਾਵਾਂ ਦੇ ਮੋਢਿਆਂ ਤੇ ਨਵਾਂ ਪਲੇਟਫਾਰਮ ਬਣਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕਰ ਰਿਹਾ ਪਾਰਟੀ ਦੇ ਅੰਦਰ ਰਹਿ ਕੇ, ਕੋਈ ਗੱਲ ਨਹੀਂ ਹੈ। ਇੱਕ ਗੱਲ ਬੇਬੀ ਜੀ, ਕਾਹਲੀ ਕਿਉਂ ਕਰਦੇ ਹੋ? ਕਿੱਥੇ ਜਾਣਾ ਆਪਾਂ, ਕਾਹਲੀ ਕਿਉਂ ਕਰਦੇ ਹਾਂ? ਮੁੱਦੇ ਪੂਰੇ ਹੋ ਲੈਣ ਦਿਆ ਕਰੋ। ਮੈਂ ਬੇਨਤੀ ਕਰਾਂ, ਅੱਜ ਕਿਸੇ ਵੇਲੇ NRI ਭਰਾਵਾਂ ਨੂੰ ਸਿਮਰਨਜੀਤ ਸਿੰਘ ਮਾਨ ਨੇ ਲੁੱਟਿਆ, ਕਿਸੇ ਵੇਲੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ ਖੁਆ ਬਣਾ ਕੇ ਲੁੱਟਿਆ, ਕਿਸੇ ਵੇਲੇ ਆਮ ਆਦਮੀ ਪਾਰਟੀ ਵਾਲੇ ਨੇ ਲੁੱਟਿਆ, ਤੇ ਅੱਜ ਜਿਹੜਾ ਹੈਗਾ ਇਹ ਨਵੀਆਂ ਗੱਲਾਂ ਵਿਖਾ ਕੇ ਤੇ ਅੱਜ ਲੁੱਟਣਾ ਚਾਹੁੰਦਾ। ਇੱਕ ਮਿੰਟ ਭਾਈ ਸਾਹਿਬ, ਮੈਂ ਤੁਹਾਡੇ ਚ ਬੋਲਿਆ ਨੀ, ਚੁੱਪ ਕਰ ਜਾਓ, ਕਿਰਪਾ ਕਰਕੇ ਚੁੱਪ ਕਰ ਜਾਓ, ਲੋਕਾਂ ਤੀਕਰ ਸਹੀ ਗੱਲ ਜਾਵੜਨ ਦਿਓ। ਮੇਰਾ ਸਵਾਲ ਇਹ ਹੈਗਾ ਵੀ 2 ਸਾਲ ਤੇਰੇ ਕੋਲੇ ਮੰਤਰਾਲਾ ਰਿਹਾ, ਬੜਾ ਵੱਡਾ ਸਾਰਾ ਜਿਹੜਾ ਸ਼ਹਿਰ ਸਿਰੇ ਪੰਜਾਬ ਦੇ ਸੀ, ਕੋਈ 2 ਪ੍ਰਾਪਤੀਆਂ ਦੱਸ ਦਿਓ। ਫਿਰ ਤੁਹਾਨੂੰ ਬਿਜਲੀ ਮਹਿਕਮਾ ਦੇਤਾ ਸੀ ਜਿਹੜਾ ਕਿ ਵਾਰ ਵਾਰ ਤੁਸੀਂ ਸਰਕਾਰ ਤੇ ਆਵਾਜ਼ ਉਠਾਉਂਦੇ ਹੋ, ਉਹਦੇ ਚ ਤੁਸੀਂ ਕੀ ਕੀਤਾ? ਇਸ ਕਰਕੇ ਮੈਂ ਸਮਝਦਾ ਨਵਜੋਤ ਸਿੰਘ ਸਿੱਧੂ ਵਰਗਾ ਚੰਗਾ ਮਖੌਲੀਆ ਹੋ ਸਕਦਾ, ਚੰਗਾ ਐਂਕਰ ਹੋ ਸਕਦਾ, ਚੰਗਾ ਜਿਹੜਾ ਹੈਗਾ ਹੋਰ ਕੋਈ ਕਿਤੇ ਦਿਲ ਪਰਚਾਵੇ ਦੀਆਂ ਗੱਲਾਂ ਕਰਨ ਵਾਲਾ ਹੋ ਸਕਦਾ, ਐਡਮਿਨਿਸਟ੍ਰੇਟਿਵਲੀ ਤੌਰ ਤੇ ਬੁਰੀ ਤਰ੍ਹਾਂ ਫੇਲ ਹੈ। ਔਰ ਮੈਂ ਇੱਥੋਂ ਤੀਕਰ ਕਹੂੰਗਾ ਜੇ SC JEE ਸਸਪੈਂਡ ਕੀਤੇ ਜਾਂਦੇ ਸੀ ਤਾਂ ਉਹਨਾਂ ਦੀ ਧਰਮ ਪਤਨੀ ਸੇਵਾ ਘੰਟੇ ਦੇ ਵਿੱਚ ਬਹਾਲੀ ਦੇ ਆਰਡਰ ਦੇ। ਠੀਕ ਹੈ ਬਰਾੜ ਸਾਹਿਬ, ਕੀ ਉਹ ਬੰਦਾ ਕੰਮ ਜਾ? ਠੀਕ ਹੈ ਅਮਿਤ ਬਾਬਾ, ਹਾਂ ਬੋਲੋ ਅਮਿਤ ਬਾਬਾ। ਮੈਂ ਕਿਸੇ ਤਰ੍ਹਾਂ ਦੇ ਪਰਸਨਲ ਐਲੀਗੇਸ਼ਨਸ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਮੈਂ ਗੱਲ ਕਰਨਾ ਚਾਹੁੰਦਾ ਸਿਰਫ ਪੰਜਾਬ ਦੀ ਡਿਵੈਲਪਮੈਂਟ ਦੀ, ਪੰਜਾਬ ਦੀ ਆਰਥਿਕ ਹਾਲਤ ਦੀ। ਇਹ ਗੱਲ ਬਿਲਕੁਲ ਸਹੀ ਹੈ ਕਿ ਕੋਈ ਵੀ ਸੂਬਾ, ਕਿਸੇ ਵੀ ਸਟੇਟ ਦੀ ਅਗਰ ਇਕਨੋਮੀ ਜਦੋਂ ਗਰੋ ਕਰਦੀ ਹੈ ਤਾਂ ਉਹ ਐਗਰੀਕਲਚਰਲ ਤੋਂ ਮੈਨੂਫੈਕਚਰਿੰਗ ਸੈਕਟਰ ਵੱਲ ਤੁਰਦੀ ਹੈ। ਕੀ ਗਲਤ ਹੈ ਅਗਰ ਨਵਜੋਤ ਸਿੰਘ ਸਿੱਧੂ ਨੇ ਇਹ ਸਵਾਲ ਚੱਕਤਾ ਕਿ ਜੇ ਤਮਿਲਨਾਡੂ ਵਰਗੀ ਸਟੇਟ ਜਿੱਥੇ ਸ਼ਰਾਬ ਦੀ ਖਪਤ ਪੰਜਾਬ ਤੋਂ ਅੱਧੀ ਹੈ ਤੇ ਉਹਨਾਂ ਦੀ ਆਮਦਨ? ਭਾਈ ਤੁਹਾਡੀ ਸਰਕਾਰ, ਇੱਕ ਮਿੰਟ ਪਲੀਜ਼ ਬ੍ਰਾਦਰ ਸਾਹਿਬ, ਇੱਕ ਮਿੰਟ ਪਲੀਜ਼, ਕਿਉਂ ਨਹੀਂ ਕਰਦੇ ਗੱਲ ਪੂਰੀ ਹੋਣ ਤੋਂ? ਮੈਨੂੰ ਬ੍ਰਾਦਰ ਸਾਹਿਬ, ਇੱਕ ਮਿੰਟ ਪਲੀਜ਼, ਪਾਰਟੀ ਦੀ ਸਰਕਾਰ ਥੋੜੀ ਹੈ। ਬ੍ਰਾਦਰ ਸਾਹਿਬ, ਇੱਕ ਮਿੰਟ ਪਲੀਜ਼, ਸੁਣ ਲੈ ਸਾਹਿਬ ਦੇ ਬਾਰੇ ਕੀ ਮੈਂ ਕਹਿੰਦਾ? ਹੋ ਸਕਦਾ ਉਹ ਗੱਲ ਗਲਤ ਹੋਏ, ਹੋ ਸਕਦਾ ਉਹਨਾਂ ਦੀ ਗੱਲ ਸਹੀ ਨਹੀਂ ਹੈਗੀ, ਲੇਕਿਨ ਕਾਂਗਰਸ ਪਾਰਟੀ ਡੈਮੋਕ੍ਰੈਟਿਕ ਪਾਰਟੀ ਹੈ। ਕਾਂਗਰਸ ਪਾਰਟੀ ਅਧਿਕਾਰ ਦਿੰਦੀ ਹੈ ਹਰ ਵਰਕਰ ਨੂੰ ਆਪਣੀ ਆਵਾਜ਼ ਰੱਖਣ ਦਾ, ਆਪਣੀ ਆਪਣੀ ਸੁਝਾਵ ਦੇਣ ਦਾ। ਇਹ ਕਿਸੇ ਜੀਜੇ ਜਾਂ ਕਿਸੇ ਸਾਲੇ ਦੀ ਪਾਰਟੀ ਨਹੀਂ ਹੈ, ਇਟਸ ਅ ਨੈਸ਼ਨਲ ਪਾਰਟੀ। ਵਾਡਰਾ ਤੇ ਰਾਹੁਲ ਗਾਂਧੀ ਦੇ ਵੀ ਜੀਜਾ ਸਾਲਾ ਹੀ ਹੈ, ਜੋ ਕੁਝ ਸਕੈਮ ਸਾਹਮਣੇ ਆ ਰਿਹਾ ਉਹ ਸਾਰਿਆਂ ਨੂੰ ਪਤਾ ਹੈ। ਜਾਂ ਉਹਨਾਂ ਨੇ ਜੀਜਾ ਸਾਲਾ ਰਲਿਆ ਉੱਥੇ, ਤੁਹਾਡਾ ਵੀ 40 ਤੇ ਆ ਗਿਆ 540 ਤੋਂ। ਇਹ ਰੱਖੀ ਜਾ ਸਕਦੀ ਹੈ, ਇਸ ਡਿਬੇਟ ਨੂੰ ਸੈਂਟ੍ਰਿਕ ਰੱਖੀਏ ਪੰਜਾਬ ਦੀ ਡਿਵੈਲਪਮੈਂਟ ਤੇ ਗਰੋਥ ਤੇ। ਅਮਿਤ ਬਾਬਾ ਜੀ, ਅਮਿਤ ਬਾਬਾ ਜੀ, ਇੱਕ ਤਾਂ ਤੁਸੀਂ ਸਾਰੇ ਲੋਕ ਡਿਕਟੇਟ ਕਰਦੇ ਪਏ ਸਾਨੂੰ ਡਿਬੇਟ ਕਿਹੜੇ ਸੈਂਟਰੀ ਕਰਨੀ ਚਾਹੀਦੀ ਹੈ। ਸਰ ਸਾਨੂੰ ਪਤਾ, ਪਰ ਉਹਨਾਂ ਨੇ ਸਵਾਲ ਇੱਕ ਮਿੰਟ ਬ੍ਰਾਦਰ ਸਾਹਿਬ ਆ ਰਹੇ, ਇੱਕ ਮਿੰਟ ਬ੍ਰਾਦਰ ਸਾਹਿਬ, ਕੁਐਸਚਨ ਲੈ ਲਓ ਕਿ ਸਰਕਾਰ ਤੁਹਾਡੀ ਹੈ, ਇਹ ਗੱਲਾਂ ਜਿਹੜੀਆਂ ਕਹਿੰਦੇ ਹੋ ਇਹ ਤੁਸੀਂ ਸਰਕਾਰ ਬਣਾਉਣ ਵੇਲੇ ਵੀ ਕਰਦੇ ਸੀ, ਅੱਜ ਆਪੋਜੀਸ਼ਨ ਚੋਂ ਕਿ ਸਰਕਾਰ ਚੋਂ ਦੇ, ਸਰਕਾਰ ਚੋਂ ਤਾਂ ਕਿਉਂ ਨਹੀਂ ਕਰਦੇ? ਅਮਿਤ ਬਾਬਾ, ਇਹ ਸਵਾਲ ਤੁਹਾਡੇ ਤੇ ਹੈ। ਅਮਿਤ ਬਾਬਾ, ਤੁਸੀਂ ਇੱਥੇ ਦੱਸ ਰਹੇ ਹੋ ਕਿ, ਇੱਕ ਮਿੰਟ ਸਰ ਸੁਣ ਲਓ, ਅਮਿਤ ਬਾਬਾ ਜੀ, ਇਹ ਸਵਾਲ ਤੁਹਾਡੇ ਤੇ, ਤੁਸੀਂ ਤਾਮਿਲਨਾਡੂ ਮਾਡਲ ਦਾ ਜ਼ਿਕਰ ਕਰ ਰਹੇ ਹੋ। ਸਰ ਤੁਸੀਂ ਮੈਨੂੰ ਸਵਾਲ ਕਰ ਰਹੇ ਹੋ, ਵਿਰੋਧੀ ਪਾਰਟੀ ਹੋ ਤੁਸੀਂ, ਸਰ ਸਰਕਾਰ 'ਚ ਬੈਠੇ ਹੋ ਤੁਸੀਂ, ਨਵਜੋਤ ਸਿੰਘ ਸਿੱਧੂ ਨੂੰ ਜਵਾਬ ਦਿਓ ਨਾ, ਤੁਸੀਂ ਕਿਉਂ ਨਹੀਂ ਦਿੰਦੇ ਪਏ? ਮੈਂ ਕੋਈ ਜਵਾਬ ਸਵਾਲ ਨਹੀਂ ਕਰ ਰਿਹਾ, ਮੈਂ ਤੁਹਾਨੂੰ ਸਿਰਫ ਇਹ ਦੱਸ ਰਿਹਾ ਕਿ ਇੱਕ ਲੋਕਤਾਂਤਰਿਕ ਪਾਰਟੀ 'ਚ ਅਗਰ ਉਹਨਾਂ ਨੇ ਆਪਣੇ ਸੁਝਾਅ ਦਿੱਤੇ ਨੇ ਸਰਕਾਰ ਨੂੰ ਤਾਂ ਉਹਦੇ 'ਚ ਕੋਈ ਬੁਰਾਈ ਨਹੀਂ ਹੈ। ਸਰ ਇਹ ਸੁਝਾਅ ਉੱਥੇ ਬਹਿ ਕੇ ਦੇਣੇ ਸੀਗੇ, ਤੁਹਾਡੇ ਕੋਲ ਇੱਥੇ ਆ ਕੇ ਸੁਝਾਅ ਨਹੀਂ ਦੇ ਸਕਦੇ ਕਿ ਤੁਸੀਂ ਕਿੰਨੇ ਵਾਰੀ ਮਿਲੇ ਹੋ ਨਵਜੋਤ ਸਿੰਘ ਸਿੱਧੂ ਨੂੰ? ਸਵਾਲ ਬੜੇ ਔਖੇ ਹੈਗੇ ਆ, ਸਵਾਲ ਬੜੇ ਸੌਖੇ ਵੀ ਹੈਗੇ ਆ। ਪਹਿਲਾਂ ਸਵਾਲਾਂ ਦਾ ਜਵਾਬ ਦੇਵੇਗਾ ਕੌਣ? ਸਾਰੇ ਸਿਆਸਤ ਕਰਦੇ ਪਏ ਆ, ਚਾਹੇ ਉਹ ਨਵਜੋਤ ਸਿੰਘ ਸਿੱਧੂ ਹੈ, ਚਾਹੇ ਹੁਣ ਦੀ ਮੌਜੂਦਾ ਸਰਕਾਰ ਹੈ, ਚਾਹੇ ਵਿਰੋਧੀ ਧਿਰਾਂ ਬੈਠੀਆਂ ਹੈਗੀਆਂ, ਪੰਜਾਬ ਨੂੰ ਕੌਣ ਸਮਝਦਾ ਪਿਆ, ਪੰਜਾਬ ਦੀ ਗੱਲ ਕੌਣ ਕਰਦਾ ਪਿਆ ਹੈਗਾ? ਜੇ ਪ੍ਰਵਾਸੀ ਭਾਈਚਾਰੇ ਦਾ ਜ਼ਿਕਰ ਹੋਇਆ ਉੱਥੇ, ਪ੍ਰਵਾਸੀਆਂ ਲਈ ਸਿੱਧੂ ਨੇ ਕੁਛ ਬੋਲਿਆ ਹੈਗਾ, ਪ੍ਰਵਾਸੀਆਂ ਦੇ ਕੋਲ ਜਾਣਾ ਸਿਆਸਤਦਾਨਾਂ ਦੀ ਮਜਬੂਰੀ ਹੈ ਜਾਂ ਜ਼ਰੂਰੀ ਹੈ? ਇਹ ਸਵਾਲ ਵੀ ਹੋਏਗਾ, ਬ੍ਰੇਕ ਤੋਂ ਵਾਪਸ ਆ ਰਿਹਾ। ਪ੍ਰਵਾਸੀ ਭਾਈਚਾਰੇ ਵਾਲੇ ਪਲੇਟਫਾਰਮ ਦੇ ਬਹਾਨੇ ਨਵਜੋਤ ਸਿੰਘ ਸਿੱਧੂ ਦੇ ਕਿਹੜੇ ਨਿਸ਼ਾਨ? ਬਾਬਾ ਜੀ, ਇੱਕ ਪ੍ਰਵਾਸੀਆਂ ਲਈ ਨਵਜੋਤ ਸਿੰਘ ਸਿੱਧੂ ਬੋਲੇ ਹੈ, ਉਹਨਾਂ ਨੇ ਕਿਹਾ ਕਿ ਪ੍ਰਵਾਸੀਆਂ ਦੀ ਜ਼ਮੀਨਾਂ ਤੋਂ ਕਬਜ਼ੇ ਹਟਾਏ ਜਾਣ ਅਤੇ ਨਿਵੇਸ਼ ਦੇ ਲਈ ਉਹਨਾਂ ਨੂੰ ਮੌਕੇ ਮੁਹੱਈਆ ਕਰਵਾਏ ਜਾਣ, ਸਿੰਗਲ ਵਿੰਡੋ ਸਿਸਟਮ ਲਾਗੂ ਕੀਤਾ ਜਾਵੇ। ਸਰ, ਲੋਕਤਾਂਤਰਿਕ ਪਾਰਟੀ ਵਿੱਚ ਇਹ ਸਵਾਲ ਉਠਾਉਣੇ ਜਾਇਜ਼ ਹੈ ਤੁਸੀਂ ਕਹਿ ਰਹੇ ਹੋ? ਬਾਬਾ ਜੀ, ਮੇਰਾ ਸਵਾਲ ਇਹ ਹੈ, ਪ੍ਰਵਾਸੀ ਭਾਈਚਾਰੇ ਦੀਆਂ ਜ਼ਮੀਨਾਂ 'ਤੇ ਪੰਜਾਬ ਵਿੱਚ ਕਬਜ਼ੇ ਹੈਗੇ ਆ, ਨਵਜੋਤ ਸਿੰਘ ਸਿੱਧੂ ਦੇ ਐਲੀਗੇਸ਼ਨ 'ਤੇ ਕਾਂਗਰਸ ਕੀ ਕਹਿਣਾ ਚਾਹੁੰਦੀ ਹੈ? ਬਾਬਾ ਜੀ, ਸਰ ਆਵਾਜ਼ ਪਹੁੰਚ ਰਹੀ ਮੇਰੀ? ਤੁਹਾਡੀ ਆਵਾਜ਼ ਬਹੁਤ ਘੱਟ। ਮੈਂ ਕੋਈ ਨਹੀਂ ਸਰ, ਦੁਹਰਾ ਦਿੰਦਾ, ਸਵਾਲ ਬੜਾ ਮਹੱਤਵਪੂਰਨ ਹੈ, ਦੁਹਰਾ ਦਿੰਦਾ, ਹੁਣ ਆਵਾਜ਼ ਆ ਰਹੀ ਹੈ? ਸਰ,
ਬੈਟਰ ਹਾਂਜੀ ਹਾਂ ਹਾਂ ਪ੍ਰਵਾਸੀ ਭਾਈਚਾਰੇ ਦੀਆਂ ਜ਼ਮੀਨਾਂ ਤੇ ਪੰਜਾਬ ਵਿੱਚ ਕਬਜ਼ੇ ਹੈਗੇ ਆ ਨਵਜੋਤ ਸਿੰਘ ਸਿੱਧੂ ਕਹਿ ਰਹੇ ਆ ਪ੍ਰਵਾਸੀ ਭਾਈਚਾਰਿਆਂ ਦੀ ਅਗਰ ਪੰਜਾਬ ਜ਼ਮੀਨਾਂ ਦੇ ਕੋਈ ਝਗੜੇ ਨੇ ਕੋਈ ਕੁਛ ਨੇ ਉਹਨਾਂ ਲਈ ਪ੍ਰੋਪਰ ਐਨਆਰਆਈ ਸੈੱਲ ਬਣਿਆ ਹੋਇਆ ਹੈ ਉਹਦੇ ਚ ਕਿਸ ਤਰ੍ਹਾਂ ਦੀ ਮੈਨੂੰ ਨਹੀਂ ਸਮਝ ਆਉਂਦੀ ਕਿ ਕਿਸ ਗੱਲ ਨੂੰ ਡਿਸਟਰੈਕਟ ਕਰਿਆ ਜਾ ਰਿਹਾ ਇੱਥੇ ਸਰ ਡਿਸਟਰੈਕਟ ਨਹੀਂ ਕੀਤਾ ਜਾ ਰਿਹਾ ਨਵਜੋਤ ਸਿੰਘ ਸਿੱਧੂ ਦੇ ਇਸ ਐਲੀਗੇਸ਼ਨ ਨਾਲ ਕਾਂਗਰਸ ਸਹਿਮਤੀ ਪਟਾਉਂਦੀ ਹੈ ਜਾਂ ਨਹੀਂ ਇਹ ਤਾਂ ਕਾਂਗਰਸ ਨਾਲ ਕੋਈ ਲਿੰਕ ਨਹੀਂ ਹੈ ਡਿਸਪਿਊਟ ਹੋ ਸਕਦੇ ਨੇ ਲੈਂਡ ਡਿਸਪਿਊਟ ਪ੍ਰਵਾਸੀਆਂ ਦੇ ਵੀ ਹੋ ਸਕਦੇ ਨੇ ਦੂਜਿਆਂ ਤੇ ਹੋ ਸਕਦੇ ਨੇ ਸਰਕਾਰ ਸਰ ਕਾਲੀਆਂ ਵੇਲੇ ਹੋ ਗਏ ਕਬਜ਼ੇ ਕਾਲੀਆਂ ਵੇਲੇ ਹੋ ਗਏ ਕਬਜ਼ੇ ਤੁਸੀਂ ਛੜਾ ਨਹੀਂ ਸਕੇ ਇਹ ਕਹਿ ਦਿਓ ਸਰ ਲੈਂਡ ਡਿਸਪਿਊਟ ਅਗਰ ਹੈਗੇ ਨੇ ਤੇ ਉਹਦੇ ਚ ਕਾਂਗਰਸ ਪਾਰਟੀ ਕਿੱਦਾਂ ਜ਼ਿੰਮੇਵਾਰ ਹੈ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਸਰ ਸਰਕਾਰ ਹੈ ਤੁਹਾਡੀ ਬਾਬਾ ਜੀ ਸਰਕਾਰ ਹੈ ਤੁਹਾਡੀ ਸਰਕਾਰ ਕੋਲ ਪੁਲਿਸ ਤੁਹਾਡੀ ਹੈ ਸਰ ਐਕਸ਼ਨ ਲੈਂਦੀ ਹੈ ਐਨਆਰਆਈ ਸੈੱਲ ਤੁਸੀਂ ਬਣਾਏ ਆ ਪ੍ਰੋਪਰ ਆਫਿਸ ਬਣੇ ਹੋਏ ਨੇ ਸੈੱਲ ਬਣੇ ਹੋਏ ਨੇ ਪ੍ਰੋਪਰ ਕਮਿਸ਼ਨ ਐਨਆਰਆਈ ਕਮਿਸ਼ਨ ਬਣੇ ਹੋਏ ਨੇ ਆਫਿਸਿਸ ਨੇ ਤੇ ਸਾਰੇ ਇਸ਼ੂਜ਼ ਰਿਡਰੈਸ ਹੁੰਦੇ ਨੇ ਉੱਥੇ ਚਲੋ ਠੀਕ ਹੈ ਡਾਕਟਰ ਕੁਲਦੀਪ ਸਿੰਘ ਸਰ ਮੈਨੂੰ ਸਵਾਲ ਸਰ ਕਰਨਾ ਨਹੀਂ ਆ ਰਿਹਾ ਜਾਂ ਜਵਾਬ ਦੇਣਾ ਨਹੀਂ ਚਾਹ ਰਹੇ ਸਿਆਸਤ ਦਾ ਮੈਨੂੰ ਸਵਾਲ ਪੁੱਛ ਰਿਹਾ ਬਿਲਕੁਲ ਬਿਲਕੁਲ ਕੁਲਦੀਪ ਸਿੰਘ ਜੀ ਮੈਂ ਕਰ ਰਿਹਾ ਸਵਾਲ ਕਰ ਰਿਹਾ ਸੀਗਾ ਕਿ ਮੈਨੂੰ ਸਵਾਲ ਕਰਨਾ ਨਹੀਂ ਆ ਰਿਹਾ ਜਾਂ ਸਿਆਸਤ ਦਾ ਜਵਾਬ ਦੇਣਾ ਨਹੀਂ ਚਾਹੁੰਦੇ ਗੇ ਨਹੀਂ ਵੀ ਸਵਾਲ ਤੁਹਾਡਾ ਦੇਖੋ ਇਸ ਦਾ ਇਹ ਜਿਹੜੇ ਜਿਹੜੇ ਜਦੋਂ ਤੁਸੀਂ ਉਹ ਗੱਲ ਪਿਕਅਪ ਕਰਨੀ ਹੈ ਜਿਹੜੀ ਤੁਹਾਨੂੰ ਸੂਟ ਕਰੇ ਫਿਰ ਇਦਾਂ ਹੀ ਹੁੰਦਾ ਕੋਈ ਗੱਲ ਨਹੀਂ ਮਾਈਂਡ ਨਾ ਕਰੋ ਅੱਗੇ ਤੁਰੀਏ ਹਾਂ ਨਹੀਂ ਮੈਂ ਤਾਂ ਮਾਈਂਡ ਕਰਦਾ ਨਹੀਂ ਸਰ ਮੈਂ ਮਾਈਂਡ ਨਹੀਂ ਕਰਦਾਗਾ ਡਾਕਟਰ ਕੁਲਦੀਪ ਸਿੰਘ ਪ੍ਰਵਾਸੀ ਭਾਈਚਾਰੇ ਦਾ ਸਵਾਲ ਹੈ ਜਿਨ੍ਹਾਂ ਦੇ ਕੋਲੇ ਤੁਸੀਂ ਫੰਡ ਲੈਣ ਜਾ ਰਹੇ ਹੋ ਬਰਾੜ ਸਾਹਿਬ ਨੇ ਸਾਰੀਆਂ ਪਾਰਟੀਆਂ ਗਿਣਾਤੀਆਂ ਹੁਣ ਉਹ ਵੀ ਸੋਚ ਸਮਝ ਕੇ ਕਦਮ ਰੱਖਦੇ ਆ ਕਿ ਅਸੀਂ ਕਿਹਦੇ ਨਾਲ ਤੁਰਨਾ ਮੈਂ ਸਵਾਲ ਇਹ ਕਰ ਰਿਹਾ ਪ੍ਰਵਾਸੀ ਭਾਈਚਾਰੇ ਕੋਲੇ ਜਾਣਾ ਮਜਬੂਰੀ ਹੈ ਜਾਂ ਜ਼ਰੂਰੀ ਹੈ ਦੇਖੋ ਗੱਲ ਇਹ ਹੈ ਜੇ ਤੁਸੀਂ ਮੈਨੂੰ 2 ਮਿੰਟ ਦਿਓ ਨਾ ਮੇਰੀ ਗੱਲ ਧਿਆਨ ਨਾਲ ਸੁਣਿਓ ਜੀ ਦੁਨੀਆ ਦੇ ਇਤਿਹਾਸ ਵਿੱਚ ਕਦੇ ਕਿਸੇ ਮੁਲਕ ਨੇ ਦੂਜੇ ਮੁਲਕ ਦਾ ਇਸ ਕਰਕੇ ਫਾਇਦਾ ਨਹੀਂ ਕੀਤਾ ਕਿ ਤੁਹਾਡੀ ਬਹੁਤ ਵੱਡੀ ਉਹਨਾਂ ਨੇ ਸੇਵਾ ਕਰਨੀ ਹੈ ਪ੍ਰਵਾਸੀ ਭਾਰਤੀਆਂ ਨੇ ਕੋਈ ਪੰਜਾਬ ਵਿੱਚ ਜਾਂ ਹਿੰਦੁਸਤਾਨ ਵਿੱਚ ਆਪਣੀ ਕੈਪੀਟਲ ਸੁੱਟ ਨਹੀਂ ਦੇਣੀ ਠੀਕ ਹੈ ਜੀ ਇਹ ਗੱਲ ਸੱਚ ਹੈ ਕਿ ਜਦੋਂ ਤੁਸੀਂ ਬਾਹਰਲੇ ਮੁਲਕਾਂ ਨਾਲ ਅਲੱਗ ਅਲੱਗ ਪੱਧਰਾਂ 'ਤੇ ਇੰਟਰੈਕਟ ਕਰਦੇ ਹੋ ਤੁਸੀਂ ਉਹ 'ਚੋਂ ਗੇਨ ਕਰਦੇ ਹੋ ਦੂਜੀ ਚੀਜ਼ ਪ੍ਰਵਾਸੀ ਭਾਰਤੀਆਂ ਦੀਆਂ ਕੁਝ ਸਮੱਸਿਆਵਾਂ ਅਲੱਗ ਕਿਸਮ ਦੀਆਂ ਹੈਗੀਆਂ ਨੇ ਉਹ ਕੀ ਨੇ ਜਿਵੇਂ ਆ ਚੰਡੀਗੜ੍ਹ ਮੈਂ ਕੱਲ੍ਹ ਪੜ੍ਹ ਰਿਹਾ ਸੀ ਕਿ ਜਿਹੜੀ ਪ੍ਰੋਪਰਟੀ ਐਨਆਰਆਈ ਦੀ ਹੈ ਉਹਨੂੰ ਕਿਰਾਏ 'ਤੇ ਲੈ ਕੇ ਮੁੜ ਕੇ ਕਬਜ਼ਾ ਕਰਨਾ ਅਤੇ ਜ਼ਮੀਨਾਂ ਜਿਹੜੀਆਂ ਨੇ ਉਹ ਠੇਕੇ 'ਤੇ ਲੈ ਕੇ ਉਹ ਕੁਝ ਸਮੱਸਿਆਵਾਂ ਜਿਹੜੀਆਂ ਨੇ ਉਹ ਇਹਨਾਂ ਦੀਆਂ ਅਲੱਗ ਕਿਸਮ ਦੀਆਂ ਹੈਗੀਆਂ ਨੇ ਜਾਣੀ ਕਿ ਮੈਂ ਸਮਝਦਾ ਸੰਭਾਵਨਾ ਦੇ ਤੌਰ 'ਤੇ ਕਿ ਜੇ ਜ਼ਮੀਨ ਨੂੰ ਅਤੇ ਕਬਜ਼ੇ ਦੀ ਗੱਲ ਪੰਜਾਬ ਵਿੱਚ ਅਦਰਵਾਈਜ਼ ਵੀ ਰਹਿੰਦੀ ਹੈ ਪ੍ਰਵਾਸੀਆਂ ਦੀ ਥੋੜ੍ਹੀ ਜਿਹੀ ਵੱਧ ਰਹਿੰਦੀ ਹੈ ਇਸ ਕਰਕੇ ਪ੍ਰਵਾਸੀ ਭਾਰਤੀ ਸਮੇਂ ਸਮੇਂ ਸਿਰ ਇਹ ਸਮੱਸਿਆਵਾਂ ਉਠਾਉਂਦੇ ਰਹੇ ਨੇ ਕਿ ਭਾਈ ਅਸੀਂ ਦੂਰ ਬੈਠੇ ਹਾਂ ਸਾਡੀ ਪ੍ਰੋਪਰਟੀ ਹਿੰਦੁਸਤਾਨ ਵਿੱਚ ਸੇਫ ਨਹੀਂ ਹੈਗੀ ਸਾਨੂੰ ਕੁਛ ਨਾ ਕੁਛ ਸਾਡੀ ਇਸ ਪ੍ਰੋਪਰਟੀ ਦੀ ਰੱਖਿਆ ਕੀਤੀ ਜਾਵੇ ਸੋ ਅਰੇਂਜ ਕਰਦੇ ਰਹਿੰਦੇ ਨੇ ਸਰਕਾਰਾਂ ਆਪਣੇ ਤਰੀਕੇ ਨਾਲ ਰਿਸਪੌਂਡ ਕਰਦੀਆਂ ਨੇ ਠੀਕ ਹੈ ਡਾਕਟਰ ਕੁਲਦੀਪ ਸਿੰਘ ਨਵਜੋਤ ਸਿੰਘ ਸਿੱਧੂ ਪ੍ਰਵਾਸੀ ਭਾਈਚਾਰੇ ਨਾਲ ਇੰਟਰੈਕਟ ਕਰਕੇ ਕੀ ਗੇਨ ਕਰਨ ਜਾ ਰਹੇ ਆ ਵੱਖਰੀ ਪਾਰਟੀ ਗੇਨ ਕਰਨ ਜਾ ਰਹੇ ਸਰ ਸਵਾਲ ਲੈ ਲਓ ਪਹਿਲਾਂ ਪੂਰਾ ਕਿ ਵੱਖਰੀ ਪਾਰਟੀ ਦਾ ਮੁਹਾਂਦਰਾ ਗੇਨ ਕਰਨ ਜਾ ਰਹੇ ਆ ਨਵਜੋਤ ਸਿੰਘ ਸਿੱਧੂ ਪਰਸਨਲੀ ਕੁਛ ਗੇਨ ਕਰਨ ਜਾ ਰਹੇ ਆ ਕਾਂਗਰਸ ਪਾਰਟੀ ਲਈ ਕੁਝ ਗੇਨ ਕਰਨ ਜਾ ਰਹੇ ਆ ਜਾਂ ਉੱਥੋਂ ਸਿਰਫ ਫੰਡਸ ਗੇਨ ਕਰਨ ਜਾ ਰਹੇ ਆ ਦੇਖੋ ਜਿਹੜੀ ਪਹਿਲੀ ਚੀਜ਼ ਮੈਂ ਕਹੀ ਨਾ ਸ਼ੁਰੂ ਵਿੱਚ ਨਵਜੋਤ ਸਿੰਘ ਸਿੱਧੂ ਦੀ ਭਾਸ਼ਾ ਇੱਕ ਰੈਬਲ ਦੀ ਭਾਸ਼ਾ ਰੈਬਲ ਦੀ ਠੀਕ ਹੈ ਜੀ ਉਹ ਪਾਰਟੀ ਦੇ ਅੰਦਰ ਰਹਿੰਦਾ ਜਿਹੜਾ ਆਦਮੀ ਹੈ ਜਿਸ ਲੀਡਰ ਨੇ ਪਾਰਟੀ ਜੋ ਕੁਝ ਗੇਨ ਕਰਨਾ ਆਵੇ ਉਹ ਭਾਸ਼ਾ ਨਹੀਂ ਹੈਗੀ ਦੂਜੀ ਚੀਜ਼ ਤੁਸੀਂ ਕਹਿ ਰਹੇ ਹੋ ਕਿ ਪ੍ਰਵਾਸੀ ਭਾਰਤੀਆਂ ਕੋਲੋਂ ਕੀ ਲੈਣਾ ਸੀ ਜਿਹੜੀਆਂ ਇਹ ਦੇਖਿਆ ਗਿਆ ਪਿਛਲੇ ਸਮੇਂ ਵਿੱਚ ਜਦੋਂ ਆਮ ਆਦਮੀ ਪਾਰਟੀ ਪੰਜਾਬ ਵਿੱਚ ਖੜੀ ਕੀਤੀ ਗਈ ਸਭ ਤੋਂ ਵੱਧ ਪੈਸਾ ਆਮ ਆਦਮੀ ਪਾਰਟੀ ਨੂੰ ਬਾਹਰੋਂ ਆਇਆ ਸੋ ਨਵਜੋਤ ਸਿੰਘ ਸਿੱਧੂ ਪਾਰਟੀ ਖੜੀ ਕਰਨਾ ਚਾਹੁੰਦੇ ਆ ਨਹੀਂ ਕਰਨਾ ਚਾਹੁੰਦੇ ਤੇ ਉਹਨਾਂ ਨੂੰ ਪਤਾ ਪਰ ਇਹ ਸੰਭਾਵਨਾਵਾਂ ਹਮੇਸ਼ਾ ਬਣੀਆਂ ਰਹਿੰਦੀਆਂ ਨੇ ਕੀ ਕਰਨਾ ਚਾਹੁੰਦਾ ਤਾਂ ਉਹਨਾਂ ਨੂੰ ਪਤਾ ਠੀਕ ਠੀਕ ਹੈ ਪਰ ਇੱਕ ਬਹੁਤ ਵੱਡਾ ਸੋਰਸ ਇਹ ਰਹਿੰਦਾ ਹਮੇਸ਼ਾ ਡੋਨੇਸ਼ਨ ਦਾ ਜਿਹੜੇ ਸਾਡੇ ਪ੍ਰਵਾਸੀ ਭਾਰਤੀ ਨੇ ਚਲੋ ਚੰਦ ਸਿੰਘ ਬਰਾੜ ਸਰ ਤੁਸੀਂ ਕਹਿ ਰਹੇ ਸੀਗੇ ਕੁਛ ਉਹਨਾਂ ਨੇ ਪਰਸਨਲ ਕੁਛ ਲੈਣਾ ਹੈਗਾ ਬਰਾੜ ਸਾਹਿਬ ਹੁਣ ਦੱਸ ਦਿਓ ਹੁਣ ਕਾਹਲੀ ਹੈ ਮੈਨੂੰ ਥੋੜ੍ਹੀ ਜਿਹੀ ਪਹਿਲਾਂ ਕਾਹਲੀ ਨਹੀਂ ਹੈਗੀ ਸੀ ਮੈਨੂੰ ਕਾਹਲੀ ਨਾ ਕਰਿਓ ਮੈਂ ਨਵਜੋਤ ਸਿੰਘ ਸਿੱਧੂ ਤੇ ਟਾਈਮ ਖਰਾਬ ਨਹੀਂ ਕਰਨਾ ਚਾਹੁੰਦਾ ਮੈਂ ਇੱਕ ਬੇਨਤੀ ਕਰਦਾ ਐਨਆਰਆਈ ਭਰਾਵਾਂ ਲਈ ਐਨਆਰਆਈ ਥਾਣੇ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਬਣਾਏ ਗਿਰਦਾਵਰੀ ਐਨਆਰਆਈ ਦੀ ਮਰਜ਼ੀ ਤੋਂ ਬਿਨਾਂ ਨਹੀਂ ਤਬਦੀਲ ਹੋ ਸਕਦੀ ਇਹ ਲਾਅ ਅਸੀਂ ਬਣਾ ਕੇ ਗਏ ਐਕਟ ਬਣਾ ਕੇ ਗਏ ਕਿ ਜਿਹੜੀ ਵੀ ਪ੍ਰੋਪਰਟੀ ਹੈ ਭਾਵੇਂ ਸ਼ਹਿਰ ਦੇ ਵਿੱਚ ਹੈ ਭਾਵੇਂ ਦਿਹਾਤ ਦੇ ਵਿੱਚ ਹੈ ਜ਼ਮੀਨ ਹੈ ਜਾਂ ਘਰ ਹੈ ਉਹਦਾ ਐਕਟ ਬਣਾ ਕੇ ਗਏ ਕਿ ਉਹ ਖਾਲੀ ਕਰਵਾਇਆ ਜਾ ਸਕਦਾ ਵੱਖਰਾ ਐਕਟ ਬਣਾ ਕੇ ਗਏ ਇਸੇ ਤਰ੍ਹਾਂ ਜਿਹੜਾ ਸੀਗਾ ਕਿ ਬਲੈਕ ਲਿਸਟ ਦੇ ਵਿੱਚੋਂ ਜਿਹੜਾ ਐਨਆਰਆਈਜ਼ ਨੂੰ ਕੱਢਣਾ ਸੀਗਾ
ਉਹ ਵੀ ਜਿਹੜਾ ਸੀਗਾ ਅਸੀਂ ਬਹੁਤ ਵੱਡਾ ਕੰਮ ਕਰਕੇ ਗਏ ਹਾਂ। ਤੀਜੀ ਗੱਲ, ਪੰਜਾਬ ਲਈ ਕੀ ਕਰ ਸਕਦੇ ਆ, ਬਦਨਾਮ ਕਰਨ ਵਾਲੇ ਬਹੁਤ ਕਰ ਦਿੰਦੇ ਆ। ਐਜੂਕੇਸ਼ਨ ਜਦੋਂ ਕੈਪਟਨ ਸਾਹਿਬ ਦੀ ਪਿਛਲੀ ਸਰਕਾਰ ਸੀ 14ਵੇਂ ਥਾਂ ਤੇ ਸੀ, ਅਸੀਂ ਹਿੰਦੁਸਤਾਨ ਚ 3ਜੀ ਥਾਂ ਤੇ ਲੈ ਕੇ ਆਏ। ਹੈਲਥ 17ਵੇਂ ਥਾਂ ਤੇ ਸੀ, ਅਸੀਂ 5ਵੀਂ ਥਾਂ ਤੇ ਲੈ ਕੇ ਆਏ। ਰੋਡ ਦੇ ਵਿੱਚ, ਬਿਜਲੀ ਦੇ ਵਿੱਚ ਅਸੀਂ ਇੱਕ ਨੰਬਰ ਤੇ ਲੈ ਕੇ ਆਏ। 2,75,000 ਨੌਕਰੀਆਂ ਦਿੱਤੀਆਂ, ਇੱਕ ਵੀ ਨੌਕਰੀ ਦੇ ਵਿੱਚ ਕੋਈ ਇੰਟਰਵਿਊ ਨਹੀਂ ਸੀ ਤੇ ਇੱਕ ਵੀ ਨੌਕਰੀ ਦਾ ਹਾਈ ਕੋਰਟ ਕੇਸ ਨਹੀਂ ਗਿਆ ਕਿਉਂਕਿ ਕਿਸੇ ਦੀ ਕੋਈ ਫੇਵਰ ਨਹੀਂ। ਬਰਾੜ ਸਾਹਿਬ ਇੱਕ ਸਵਾਲ ਦਾ ਜਵਾਬ ਦੇ ਦਿਓ। ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਮੈਂ ਆਉਂਗਾ ਸਰ, ਆਉਂਗਾ ਬਾਬਾ ਜੀ, ਐਨਾ ਕਰਿਆ ਕਰੋ ਪਲੀਜ਼। ਇਹ ਤਾਂ ਵੱਖਰੀ ਗੱਲ ਆ, ਧਾਰਮਿਕ ਤੌਰ ਤੇ ਸਾਨੂੰ ਗਲਤ ਬਦਨਾਮ ਕਰਕੇ ਇਹ ਸੱਤਾ ਦੇ ਵਿੱਚ ਆ ਗਏ, ਵਰਨਾ ਕੰਮ ਸਾਡੇ ਮੁਕਾਬਲੇ 10% ਵੀ ਕਰ ਜਾਣ ਬਰਾੜ ਸਾਹਿਬ ਤਾਂ ਵੀ ਅਸੀਂ ਮੰਨ ਜਾਾਂਗੇ ਕੋਈ ਕੰਮ ਨਹੀਂ ਕਰ ਸਕਦੇ। ਬਰਾੜ ਸਾਹਿਬ, ਪ੍ਰਵਾਸੀ ਭਾਈਚਾਰੇ ਦੀਆਂ ਜ਼ਮੀਨਾਂ ਤੇ ਪੰਜਾਬ 'ਚ ਕਬਜ਼ੇ ਹੈਗੇ ਅਕਾਲੀ ਦਲ ਨੂੰ ਲੱਗਦਾ? ਦੇਖੋ, ਮੇਰੀ ਇੱਕ ਬੇਨਤੀ ਹੈ, ਜਿਹੜੇ ਕਬਜ਼ੇ ਆ ਸਾਡੇ ਕੋਲੇ ਵੀ ਕੇਸ ਆਉਂਦੇ ਰਹੇ, ਭਰਾਵਾਂ ਭਰਾਵਾਂ ਕੋਲੇ ਹੀ ਹੁੰਦੇ ਆ ਕਿ ਇੱਕ ਭਰਾ ਬਾਹਰ ਚਲਾ ਗਿਆ, ਦੂਜਾ ਇੱਥੇ ਬੈਠਾ, ਦੂਜਾ ਹੀ ਉਹੀ ਛੱਡਣ ਨੂੰ ਤਿਆਰ ਨਹੀਂ ਹੁੰਦਾ। ਉਸੇ ਕਰਕੇ ਹੀ ਅਸੀਂ ਕਾਨੂੰਨ ਬਣਾ ਕੇ ਗਏ ਆ, 1 ਸਾਲ ਦੇ ਵਿੱਚ ਵਿੱਚ ਭਾਵੇਂ ਕਿਸੇ ਦਾ ਸ਼ੋਰੂਮ ਹੈ, ਭਾਵੇਂ ਕਿਸੇ ਦਾ ਘਰ ਹੈ, ਭਾਵੇਂ ਕਿਸੇ ਦੀ ਜ਼ਮੀਨ ਹੈ, ਉਹ ਡੇ ਟੂ ਡੇ ਹੀਅਰਿੰਗ ਹੋ ਕੇ ਉਹ ਖਾਲੀ ਕਰਵਾਇਆ ਜਾ ਸਕਦਾ। ਮੁੱਦਾ ਸਹੀ, ਯਾਨੀ ਕਿ ਨਵਜੋਤ ਸਿੰਘ ਸਿੱਧੂ ਨੇ ਮੁੱਦਾ ਸਹੀ ਐਡਰੈਸ ਕੀਤਾ? ਨਹੀਂ, ਉਹਦੀ ਤਾਂ ਕਿਸੇ ਗੱਲ 'ਚ ਕੋਈ ਦਮ ਨਹੀਂ। ਜੇ ਸਰਕਾਰ 'ਚ ਬੈਠਾ ਜਿਹੜਾ ਕੰਮ ਕਰਨ ਵਾਲਾ ਜਾਂ ਜਿਹੜੇ ਸਵਾਲ ਉਠਾਉਂਦਾ, ਕਿਉਂ ਨਹੀਂ ਕਰਾਉਂਦਾ? ਜਾਂ ਪਾਰਟੀ ਛੱਡੇ ਜਾਂ ਸਰਕਾਰ ਤੇ ਸਵਾਲ ਨਾ ਖੜੇ ਕਰੇ, ਦੋ ਗੱਲਾਂ ਨਹੀਂ ਨਾ ਹੋ ਸਕਦੀਆਂ। ਦੋ ਸਰਕਾਰਾਂ ਉਹਨੇ ਕਟਹਿਰੇ 'ਚ ਖੜੀਆਂ ਕੀਤੀਆਂ ਕਾਂਗਰਸ ਪਾਰਟੀ ਦੀਆਂ। ਕੀ ਮੈਡਮ ਸੋਨੀਆ ਗਾਂਧੀ ਨੇ ਗਲਤ ਫੈਸਲਾ ਕੀਤਾ? ਕੀ ਕਾਂਗਰਸ ਪਾਰਟੀ ਨੇ ਗਲਤ ਮੁੱਖ ਮੰਤਰੀ ਲਾਇਆ ਹੋਇਆ ਜਾਂ ਗਲਤ ਮੰਤਰੀ ਲਾਏ ਹੋਏ? ਸਵਾਲ ਦੇਣ ਮੈਡਮ ਸੋਨੀਆ ਗਾਂਧੀ। ਠੀਕ ਹੈ ਅਮਿਤ ਬਾਬਾ, ਇੱਕ ਆਖਰੀ ਸਵਾਲ ਤੁਹਾਨੂੰ ਕਰਨਾ ਚਾਹੂੰਗਾ। ਨਵਜੋਤ ਸਿੰਘ ਸਿੱਧੂ ਦੇ ਹਮੇਸ਼ਾ ਚਰਚੇ ਚੱਲਦੇ ਰਹਿੰਦੇ, ਉਹਨਾਂ ਨੇ ਆਹ ਬੰਨਾ ਆਹ ਬੰਨਾ। ਸਰ, ਮੈਂ ਉਹੋ ਜਿਹੇ ਚਰਚੇ ਨਹੀਂ ਕਰਨਾ ਚਾਹੁੰਦਾ ਗਾ, ਮੈਂ ਤਾਂ ਇੱਕੋ ਸਵਾਲ ਕਰਨਾ ਚਾਹੁੰਦਾ। ਨਵਜੋਤ ਸਿੰਘ ਸਿੱਧੂ ਨੂੰ ਡਿਪਟੀ ਸੀਐਮ ਬਣਾਇਆ ਜਾ ਸਕਦਾ? ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਇਆ ਜਾ ਸਕਦਾ? ਨਵਜੋਤ ਸਿੰਘ ਸਿੱਧੂ ਕਦੋਂ ਤੱਕ ਕਾਂਗਰਸ 'ਚ ਰਹਿਣਗੇ? 3 ਸਵਾਲ ਆ ਸਰ, ਜਿਹੜਾ ਜਿਹਦਾ ਜੀ ਕਾ ਜਵਾਬ ਦੇ ਦਿਓ। ਕੇਬੀ ਜੀ, ਇੱਕ ਹੋਰ ਝੂਠ ਬੋਲਿਆ ਇਹਨਾਂ ਦੇ ਬਾਬਾ ਜੀ ਦੇ ਬੋਲਣ ਤੋਂ ਪਹਿਲਾਂ। ਉਹਨੇ ਕਿਹਾ 1.5 ਰੁਪਿਆ ਟੈਕਸ ਜ਼ਿਆਦਾ ਦੇਣਾ ਪੈਂਦਾ ਪੀਆਰਟੀਸੀ ਨੂੰ। ਠੀਕ ਠੀਕ ਹੈ, ਸਾਬਤ ਕਰ ਦੇ ਇਸ ਤਰੀ ਅਸੀਵਾ ਦੇਵੇ ਇੱਕ ਤੇਰ ਜੇ ਤੇ ਉਹ ਗਲਤ ਬਿਆਨ ਨਹੀਂ ਕਰ ਰਿਹਾ। ਠੀਕ ਹੈ ਬਰਾ, ਕੋਈ ਜਵਾਬ? ਹਾਂ ਬਾਬਾ ਜੀ, ਜਿਹੜਾ ਤੁਹਾਡਾ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਕੀ ਕਰਨਗੇ, ਉਹ ਵੀ ਸਿੱਧੂ ਸਾਹਿਬ ਹੀ ਜਾਣਦੇ ਨੇ, ਮੈਂ ਉਸ ਬਾਰੇ ਵੀ ਕੁਝ ਨਹੀਂ ਕਹਿ ਸਕਦਾ। ਸਰ, ਕਾਂਗਰਸ ਕੋ ਜਾਣਦੀ ਵੀ ਹੈ ਕਿ ਨਹੀਂ? ਉਹ ਕਾਂਗਰਸ ਦੇ ਪਲੇਟਫਾਰਮ ਤੇ ਬੋਲਦੇ ਪਏ ਆ, ਇੱਥੇ ਕਹਿ ਕੇ ਨਹੀਂ ਚੱਲਣਾ, ਜੋ ਹੁਆ ਸੋ ਹੁਆ, ਜਵਾਬ ਤਾਂ ਦੇਣੇ ਪੈਣਗੇ। ਮੈਂ ਕਾਂਗਰਸ ਪਾਰਟੀ ਦੀ ਗੱਲ ਜ਼ਰੂਰ ਕਰ ਰਿਹਾ, ਮੈਂ ਤੁਹਾਨੂੰ ਇੱਕ ਵਾਰ ਰਿਪੀਟ ਕਰ ਰਿਹਾ ਤੁਹਾਡੇ ਸਵਾਲ ਦਾ ਜਵਾਬ ਕਿ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਪਾਰਟੀ ਕੀ ਬਣਾਏਗੀ। ਇਹ ਫੈਸਲਾ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਹਾਈਕਮਾਂਡ, ਮਿਸਿਸ ਗਾਂਧੀ, ਰਾਹੁਲ ਗਾਂਧੀ ਜੀ ਦਾ ਤੇ ਨਵਜੋਤ ਸਿੰਘ ਸਿੱਧੂ ਦਾ ਹੈ, ਉਹਦੇ 'ਚ ਸਾਨੂੰ ਕੋਈ ਅਖਤਿਆਰ ਨਹੀਂ ਇੰਟਰਫੇਰੈਂਸ ਦਾ। ਨਵਜੋਤ ਸਿੰਘ ਸਿੱਧੂ ਹਾਈਕਮਾਂਡ ਫੈਸਲਾ ਕਰੂਗੀ ਜਾਂ ਸਟੇਟ ਕਾਂਗਰਸ ਕਰੂਗੀ? ਦੋ ਸਰਕਾਰਾਂ ਤੇ ਜਿਹੜੀ ਆਵਾਜ਼ ਉਠਾਈ ਹੈ ਉਹਦਾ ਜਵਾਬ ਦਿਓ ਜੀ, ਦੋ ਸਰਕਾਰਾਂ ਤੇ ਉਂਗਲੀ ਉਠਾਈ ਹੈ। ਕੱਲ ਦਾ ਜਵਾਬ ਜ਼ਰੂਰ ਦਊਂਗਾ, ਮੈਨੂੰ ਸ਼ਰਮ ਆਉਂਦੀ ਹੈ ਇਹ ਗੱਲ ਸੁਣਦੇ ਹੋਏ। ਇਹ ਬੜੇ ਜ਼ਿੰਮੇਵਾਰ ਸੱਜਣ ਜਾਪਦੇ ਨੇ ਜੋ ਇਹਨਾਂ ਨੇ ਭ੍ਰਿਸ਼ਟਾਚਾਰ ਦੀ ਗੱਲਾਂ ਕੀਤੀਆਂ ਕਿ ਅਕਾਲੀ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਨਹੀਂ ਹੋਇਆ ਜਾਂ ਅਸੀਂ ਆਂਕੜੇ ਦੀ, ਇਹ ਦੁਨੀਆ ਜਾਣਦੀ ਹੈ ਕਿ ਪੰਜਾਬ ਨੂੰ ਵੇਚਣ ਵਾਲੇ। ਜਨਾਬ ਜਨਾਬ ਜਨਾਬ, ਸਰ ਤੁਸੀਂ ਚੱਕ ਕੇ ਅੰਦਰ ਕਿਉਂ ਨਹੀਂ ਪਾਉਂਦੇ ਇਹਨਾਂ ਨੂੰ? ਚੱਕ ਕੇ ਅੰਦਰ ਕਿਉਂ ਨਹੀਂ ਪਾਉਂਦੇ? ਤੁਸੀਂ ਸਾਰੇ ਕਿੰਨੇ ਹੋ, ਕਰਪਸ਼ਨ ਕੀਤੀ ਇਹਨਾਂ ਨੇ, ਚੱਕ ਕੇ ਅੰਦਰ ਦਿਓ। ਕਾਰਵਾਈ ਕਿਉਂ ਨਹੀਂ ਕਰਦੇ? ਕਾਰਵਾਈ ਕਿਉਂ ਨਹੀਂ ਕਰਦੇ? ਕਰੋ ਅੰਦਰ ਇਹਨਾਂ ਨੂੰ। ਸਾਡੇ 3 ਸਾਲ ਹੋ ਗਏ ਤੁਹਾਡੇ ਸਰਕਾਰਾਂ ਨੂੰ ਝੂਠ ਹੀ ਬੋਲਣ ਤੇ ਨੱਕ ਬੰਨਿਆ ਹੋਇਆ ਸਾਰੇ ਕਾਂਗਰਸ ਦੇ। ਕਾਰਵਾਈ ਕੀ ਹੋ ਰਹੀ ਹੈ? ਕਾਰਵਾਈ ਸਿਰੇ ਲੱਗੂਗੀ ਇਸ ਸਰਕਾਰ ਸਵਾਏ ਝੂਠ ਬੋਲਣ ਤੋਂ। ਠੀਕ ਹੈ ਸਰ, ਸਵਾਏ ਲੁੱਟ ਖਸੁੱਟ ਕਰਨ ਤੋਂ। 5,600 ਕਰੋੜ ਰੁਪਇਆ ਸ਼ਰਾਬ ਚ ਲੁੱਟ ਗਏ, 4,000 ਕਰੋੜ ਰੁਪਇਆ ਤੁਹਾਡੇ ਅੰਕੜੇ ਦੇ ਮੁਤਾਬਕ ਤੁਹਾਡੀ ਸਰਕਾਰ ਚ ਲੁੱਟ ਗਈ ਹੈ। ਠੀਕ ਹੈ, ਤੇ ਪੀਪੀ ਕਿੱਟਾਂ ਦਾ ਘੁਟਾਲਾ, ਸਾਰੇ ਚੀਜ਼ਾਂ ਦੇ ਘੁਟਾਲੇ ਹੋ ਰਹੇ, ਕਰੋ ਇਨਕੁਆਇਰੀ ਸਾਰੀ। ਠੀਕ ਹੈ ਅਮਿਤ ਬਾਬਾ ਜੀ, ਬਾਬਾ ਜੀ ਆਖਰੀ ਸਵਾਲ ਲੈ ਲਓ ਸਰ। 31,000 ਕਰੋੜ ਦਾ CCL ਦਾ ਸਰ ਇਹਨਾਂ ਨੇ ਕੀ ਕੀਤਾ? ਕਰਾਉਣੀ ਕੋਈ ਇਨਕੁਆਇਰੀ ਹੋਣੀ ਚਾਹੀਦੀ ਹੈ? ਨਹੀਂ, ਇਲੈਕਟ੍ਰਿਸਿਟੀ ਵਾਲੇ ਇਸ਼ੂ ਤੇ ਆਲਰੇਡੀ ਸਰ 31,000 ਕਰੋੜ CCL ਸਰ, 31,000 ਕਰੋੜ CCL ਕਮ ਅਗੇਨ, 31,000 ਕਰੋੜ CCL ਤੇ ਕੋਈ ਕਾਰਵਾਈ ਕਰੋਗੇ ਤੁਸੀਂ ਜਾਂ ਸਿਰਫ ਇੱਕ ਸਿਆਸੀ ਬਿਆਨਬਾਜ਼ੀ ਸੀ? ਚਲੋ ਠੀਕ ਹੈ ਡਾਕਟਰ ਕੁਲਦੀਪ ਸਰ, ਇੱਕ ਆਖਰੀ ਸਵਾਲ, 3 ਸਾਲ ਹੋ ਗਏ ਝੂਠ ਬੋਲ ਕੇ ਨਹੀਂ ਟਾਈਮ। ਡਾਕਟਰ ਕੁਲਦੀਪ, ਇੱਕ ਆਖਰੀ ਸਵਾਲ, ਨਵਜੋਤ ਸਿੰਘ ਸਿੱਧੂ ਦਾ ਜਿਹੜਾ ਚੈਨਲ ਹੈ ਜਿੱਤੇਗਾ ਪੰਜਾਬ, ਸਰ ਉਹਨਾਂ ਕੋਲ ਕੋਈ ਫਾਰਮੂਲਾ ਹੈਗਾ ਜਾਂ ਵੀ ਇਹ ਸਿਆਸੀ ਜੁਮਲਾ? ਦੇਖੋ, ਹੈ ਤਾਂ ਸਾਰੀ ਚੀਜ਼ ਸਿਆਸੀ ਹੈ, ਚਾਹੇ ਉਹ ਚੈਨਲ ਹੋਵੇ ਚਾਹੇ ਬਿਆਨ ਹੋਵੇ, ਹੈ ਤਾਂ ਸਾਰੀ ਚੀਜ਼ ਸਿਆਸੀ ਹੈ। ਤੇ ਦੂਜੀ ਗੱਲ ਇਹ ਹੈ ਕਿ ਇਹ ਸਾਰੀ ਜਿਹੜੀ ਖੇਡ ਹੈ ਇਹ ਆਪਣੇ ਆਪ ਨੂੰ ਤੁਸੀਂ ਜਿਹੜੀਆਂ ਆਹ ਪਾਰਟੀਆਂ ਤੋਂ ਅੱਗੇ ਜਾ ਕੇ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਹੈ, ਉਹਦੇ 'ਚ ਕਾਮਯਾਬ ਹੁੰਦੇ ਨਹੀਂ ਹੁੰਦੇ। ਇਹ ਜਿਹੜੀ ਭਾਸ਼ਾ ਉਹ ਦਰਸਾਉਂਦੀ ਹੈ ਕਿ ਆਪਣੇ ਆਪ ਨੂੰ ਜਿਹੜੀਆਂ ਪਾਰਟੀਆਂ ਪਾਵਰ 'ਚ ਰਹੀਆਂ ਨੇ, ਜਿਹੜੀਆਂ ਲੁੱਟ ਕੇ ਖਾ ਗਈਆਂ,
ਹੁਣ ਇਹ ਤਾਂ ਦੱਸਿਆ ਨਹੀਂ ਕੌਣ ਲੁੱਟ ਕੇ ਖਾ ਗਿਆ, ਆਰਟੀਆਈ ਦਾ ਜ਼ਮਾਨਾ ਹੈ, ਫੈਕਸ਼ਨ ਫਿਕਰ ਤੁਸੀਂ ਇਕੱਠੇ ਕਰ ਸਕਦੇ, ਜਾਂ ਤਾਂ ਦੱਸ ਦਿਓ ਵੀ ਕੌਣ ਖਾ ਗਿਆ। ਤੇ ਦੂਜੀ ਗੱਲ, ਜਿਹੜੀ ਜਮਾਤ ਨੂੰ ਤੁਸੀਂ ਕਹਿੰਦੇ ਹੋ ਖਾ ਗਏ, ਉਹਦਾ ਤੁਸੀਂ ਵੀ ਹਿੱਸਾ ਹੋ। ਸੋ ਇਸ ਕਰਕੇ ਇਹ ਜਿਹੜੀ ਭਾਸ਼ਾ ਹੈ, ਇਹ ਆਪਣੇ ਆਪ ਨੂੰ ਇਹਨਾਂ ਪਾਰਟੀਆਂ ਤੋਂ, ਤੁਸੀਂ ਉਹਨੇ ਕੀ ਕਿਹਾ ਕਿ ਜੀ ਮੈਂ ਤਾਂ ਰਾਜਨੀਤੀ ਵਿੱਚ ਪ੍ਰੋਫੈਸ਼ਨ ਲਈ ਨਹੀਂ ਆਇਆ, ਮੈਂ ਤੇ 32 ਕਰੋੜ ਰੁਪਇਆ ਸਾਲ ਦਾ ਕਮਾਉਂਦਾ ਸੀਗਾ, ਮੈਂ ਤਾਂ ਸੇਵਾ ਕਰਨ ਆਇਆ। ਇਹਦਾ ਮਤਲਬ ਇਹ ਹੋਇਆ, ਜਿਹੜੀ ਰਾਜਨੀਤੀ ਪੰਜਾਬ ਨੂੰ ਲੁੱਟ ਕੇ ਖਾ ਗਈ ਉਹ ਸੇਵਾ ਨਹੀਂ ਕਰਦੀ, ਮੈਂ ਸੇਵਾ ਕਰਾਂਗਾ। ਚਲੋ, ਬਹੁਤ ਬਹੁਤ ਧੰਨਵਾਦ ਡਾਕਟਰ ਕੁਲਦੀਪ ਸਿੰਘ, ਬਹੁਤ ਧੰਨਵਾਦ। ਚੰਨਜੀ ਬਰਾੜ, ਤੁਹਾਡਾ ਵੀ ਬਹੁਤ ਧੰਨਵਾਦ। ਅਮਿਤ ਬਾਬਾ, ਤੁਹਾਡਾ ਵੀ ਬਹੁਤ ਧੰਨਵਾਦ। ਕਿ ਪੰਜਾਬ ਦੇ ਖਜ਼ਾਨੇ ਨੂੰ ਸਿਰਫ ਸਿਆਸੀ ਸਿਉਂਕ ਲੱਗੀ, ਨਵਜੋਤ ਸਿੰਘ ਸਿੱਧੂ ਨੇ ਜਿਹੜੇ ਸਵਾਲ ਰੱਖੇ ਹੈਗੇ ਆ, ਇਹਨਾਂ ਸਵਾਲਾਂ ਦਾ ਨਿਚੋੜ ਇਸ ਡਿਬੇਟ ਵਿੱਚ ਇਹ ਨਿਕਲਦਾ ਆ ਗਿਆ ਹੈਗਾ। ਨਵਜੋਤ ਸਿੰਘ ਸਿੱਧੂ ਨੂੰ ਜਿੰਨਾ ਤੁਸੀਂ ਜਾਣਦੇ ਹੋ ਜਾਂ ਜਿੰਨਾ ਤੁਸੀਂ ਉਹਨਾਂ ਬਾਰੇ ਸੁਣਿਆ ਹੈਗਾ, ਸਮਝਦੇ ਹੈਗੇ ਆ, ਕਾਂਗਰਸ ਪਾਰਟੀ ਜਾਂ ਬੀਜੇਪੀ ਜਾਂ ਅਕਾਲੀ ਦਲ ਉਹਨਾਂ ਨੂੰ ਉਸ ਤਰੀਕੇ ਨਾਲ ਬਿਹਤਰ ਜਾਣਦੇ ਹੈਗੇ, ਪਰ ਸਵਾਲ ਇਹ ਹੈਗਾ ਨਵਜੋਤ ਸਿੰਘ ਸਿੱਧੂ ਨੇ ਜਿਹੜੀ ਆਪਦੀ ਪਰਸੈਪਸ਼ਨ ਬਿਲਟ ਅਪ ਲਈ ਇਹ ਸਾਰੀ ਕੋਸ਼ਿਸ਼ ਕੀਤੀ ਹੈਗੀ ਆ, ਉਹਦੇ ਵਿੱਚ ਕਿਤੇ ਕਾਂਗਰਸ ਨੂੰ ਨੁਕਸਾਨ ਤਾਂ ਨਹੀਂ ਹੋ ਰਿਹਾ? ਇਸ ਸਵਾਲ ਦਾ ਜਵਾਬ ਕਾਂਗਰਸ ਨੂੰ ਦੇਣਾ ਪਵੇਗਾ। ਬਹੁਤ ਧੰਨਵਾਦ।